بسم الله الرحمن الرحيم. إذ قال الله يا عيسى إني متوفيك ورافعك إلي ومطهرك من الذين كفروا وجاعل الذين اتبعوك فوق الذين كفروا إلى يوم القيامة. سبحان ربك رب العزة عما يصفون وسلام على المرسلين والحمد لله رب العالمين. اللہ رب العزت نے اپنے خلیل حضرت محمد الرسول اللہ صلی اللہ علیہ وسلم دے ذریعے اس کائنات دنیا دے انسان نو بہت کچھ انعامات اور نوازشات نال نوازے آئے. اس امت دے پہلے حصے دے اندر او انعامات اور اکرامات دی جھلک اللہ نے ذکر فرمائی ہے تاکہ انہاں دے بعد آنے والی امت محمد الرسول اللہ واسطے سبق بنے، عبرت بنے، تعلیم بنے. چنانچہ اللہ نے سب تو پہلے اپنی توحید دے تعارف کرن دے نال حضرت محمد الرسول اللہ دا مقام بیان فرمایا ہے تاکہ لوگاں دے دلاں دے اندر عزت اور احترام وافر حد تک حضرت رسول کریم دا پیدا ہوئے اور امت دا ہر فرد عمل کرن واسطے تڑپ اٹھے. اس واسطے قرآن مقدس دے اندر خاص خاص موقعاں تے اللہ نے اپنے پاک رسول دی تعریف اور شان تے تزک احتشام دا اعلان فرمایا ہے. صرف امت دے لوگاں نو تشویق دلان واسطے تاکہ انہاں دے دل وچ اتباع رسول اللہ دا شوق پیدا ہو جائے، حتیٰ کہ ایک مقام تے فرمایا ہے اذ اخذ اللہ میثاق النبیین لما آتیتکم من کتاب و حکمت ثم جاءکم رسول مصدق لما معکم لَتُؤْمِنُنَّ بِهِ وَلَتَنْصُرُنَّهُ کہ لوگو میں تمام انبیاء علیہ السلام کو لوں ایک وعدہ لیا ہا میثاق النبیین، تمام جتنے میرے نبی ہن تمام نبیاں کو لوں ایک پکا تے پختہ وعدہ میں لیا ہا. جس وقت بھی کوئی پیغمبر مبعوث ہو کے قوم دی طرف جانن لگدا ہا تو میں اس نوں کھلار کے او دے نال وعدہ لیندا ہم
کہ گل سنو، تانو میں نبوت دے رہا، کتاب بھی دے رہا، حکمت بھی دے رہا، تساں بحیثیت نبی اور رسول دے ہو کے دنیا تے جا رہے ہو، تساں اپنے وقت دے بے مثال انسان ہو، تواڈے جوڑ دا، تواڈی مثال دا کوئی آدمی تواڈے اس زمانے وچ موجود نہیں۔ جتنے پیغمبر بھی ہن، ہر پیغمبر دے نمبر دے اتے اللہ نے انہاں نوں ایک گل کیتی کہ لما آتیتکم من کتاب و حکمہ، 14 طبق دی کائنات وچوں میں اے پیغمبر تینوں چن کے کتاب بھی دتی ہے تے حکمت بھی دتی ہے۔ اس کا مطلب یہ ہے کہ تو اپنے وقت دا بے مثال پیغمبر ہے، تیرے جیسا تے زمانے چ ہور بندہ کوئی نہیں، سب تو اچا آدمی ہے تو، لہذا تینوں میں نبوت واسطے منتخب کر کے بھیج رہا ہوں۔ تو پیغمبر نے آکھا جی بالکل ٹھیک ہے، میں ایک تہاڈے کول وعدہ لینا چاہنا، ذرا بگوش ہوش سن کے اس وعدے نو نبھاون دی کوشش کریا ہے، اس دے اندر ڈھیلا پن نہیں وکھاونا، ورنہ اگر میرے نال وعدے کیتے ہوئے وچ اگر تساں کوئی فتور یا قصور کیتا تو اولئک هم الفاسقون، تساں دائرہ ایمان چ ہی نکل ہوئے سو، نبوت نبوت رہ گئی، دائرہ ایمان تے دائرہ انسانیت چ ہی نکل ہوئے سو۔ معلوم ہوتا ہے کہ وعدہ اتنا بڑا اچا ہے جڑا اللہ پاک لونا چاہتا ہے، کہ وعدہ بھی نبیاں کولوں انبیاء کولوں لینا چاہتا ہے، کہ وعدہ بھی کوئی اتنی اچی شخصیت دا ہے، اتنی حیثیت دا ہے، کہ اگر کوئی پیغمبر اس وعدے دے خلاف چا کرے تو اللہ فرماندا ہے کہ تساں دائرہ نبوت، دائرہ ایمان، دائرہ انسانیت چ نکل ہوئے سو۔ بڑا کو قرارا وعدہ ہے۔ ہاں جی فرماؤ، کیا وعدہ ہے؟ اللہ کریم نے اگا فرمایا، جدہ تساں میرے کولوں کتاب تے حکمت تے نبوت رسالت لے کے ویسو پبلک دے اندر ونج کے دین بیان کرے سو، کائنات دے اندر تہاڈی جھلک دھمک ہو سی، بڑی ٹھاٹ باٹ تے اڑان شان ہو سی، بڑی آن بان تان نال تساں نبوت بیان کر رہے ہو سو، حتیٰ کہ تہاڈی اس ویلے تک کی کہیں تے نہ پوسی، کیوں جو تہاڈے جیا ہور ہونا کوئی نہیں، نبی ہونا ہے تساں، اعلیٰ درجے دے ولی ہونا ہے تساں، کائنات دا پیر تے مرشد ہونا ہے تساں، رہبر تے رہنما ہونا ہے تساں، اس واسطے کہیں دوے بندے دوتے تہاڈی تک پوسی بھی نہیں، کیونکہ تہاڈے جیا کوئی ہوسی بھی نہیں۔ تے اس دوران وچ سم جاءکم رسول مصدق لما معکم، جے اس دوران تہاڈے کول آ ونجے ایک ہور رسول، تے رسول ہی ایسا ہوئے جڑا رسول جیہڑا شکل وی بے مثال، عقل وی بے مثال، نقل وی بے مثال، بدن وی بے مثال، تہاڈا اپنا دل من ونجے جو واقعی ساتھوں اتے ہے ساڈے جی ہے ہی نہیں، او
ਉਹਦੀ ਨਿਸ਼ਾਨੀ ਇਹੋ ਸੀ ਕਿ ਮੁਸੱਦਕੁਲ ਲਿਮਾ ਮਾਅਕੁਮ, ਜਿਹੜਾ ਦੀਨ ਤੇ ਨਬੂਵਤ ਤੇ ਕਿਤਾਬ ਤੁਸੀਂ ਬਿਆਨ ਕਰ ਰਹੇ ਹੋ ਸੋ ਉਸਦੀ ਉਹ ਆ ਕੇ ਤਸਦੀਕ ਕਰੇ ਸੀ ਤੇ ਤਰਦੀਦ ਨਾ ਕਰੇ ਸੀ। ਉਹ ਆ ਕੇ ਦਸਖਤ ਕਰਦੇ ਸੀ ਉੱਤੇ ਕਿ ਵਾਕਈ ਇਹ ਨਬੀ ਜੋ ਕੁਛ ਬਿਆਨ ਕਰ ਰਿਹਾ ਹੈ ਬਿਲਕੁਲ ਸੋਲਾ ਨੇ ਸਹੀ ਹੈ। ਉਹ ਦੀਨ ਜਿਹੜਾ ਤੁਸੀਂ ਬਿਆਨ ਕਰ ਰਹੇ ਹੋ ਸੋ ਉਸ ਦੀਨ ਦੀ ਆ ਕੇ ਉਹ ਤਸਦੀਕ ਚੱਕ ਕਰੇ ਤਾਂ ਪਤਾ ਹੀ ਨਹੀਂ ਤੁਸਾਂ ਕੀ ਕਰਨਾ ਹੈ। ਅੱਗੇ ਤੇ ਤੁਹਾਡੀ ਤੱਕ ਨਾ ਪਾਉਂਦੀ ਉਸੀ ਕਹੇ ਤੇ, ਮਗਰ ਇਹ ਸੁਣ ਲਓ ਜੇ ਇਹੋ ਜਿਹਾ ਰਸੂਲ ਆ ਵੰਜੇ ਨਾ ਜਿਹੜਾ ਤੁਹਾਥੋਂ ਉੱਤੇ ਹੋਵੇ ਹਰ ਸ਼ਾਇ ਚ, ਸ਼ਕਲ ਚੀ, ਬਿਆਨ ਚੀ, ਅਕਲ ਚੀ, ਟੋਰ ਚੀ, ਖਾਵਣ ਚੀ, ਪੀਵਣ ਚੀ, ਸਵਣ ਚ, ਲੇਟਣ ਚ, ਸੀਰਤ ਚ, ਸੂਰਤ ਚ, ਕਿਰਦਾਰ ਚ, ਰਫਤਾਰ ਚ, ਗੁਫਤਾਰ ਚ, ਕੁਰਾਨ ਚ, ਪਿਆਰ ਚ, ਹਰ ਅੰਦਾਜ਼ ਨਾਲ ਉਹ ਹੋਵੇ ਤੁਹਾਥੋਂ ਬਾਹਰ। ਤੇ ਵੱਡੀ ਗੱਲ ਇਹ ਕਿ ਮੁਸੱਦਕੁਨ ਲਿਮਾ ਮਾਅਕੁਮ ਤੇ ਤਸਦੀਕ ਵੀ ਕਰੇ ਆ ਕੇ ਤੇ ਉਸ ਦੀਨ ਦੀ ਤਸਦੀਕ ਕਰੇ ਜਿਹੜਾ ਦੀਨ ਤੁਹਾਡੇ ਕੋਲ ਅੱਗੇ ਮੌਜੂਦ ਹੋਵੇ। ਤਾਂ ਵੱਤ ਪਤਾ ਹੀ ਨਹੀਂ ਕੀ ਕਰੇ ਸੋ ਜੀ ਫਰਮਾਓ ਕੀ ਕਰੇ ਸਾ ਹੈ। ਵੱਤ ਤੱਕ ਹੁਕਮ ਹੈ ਕਿ ਲਤੁਮਿਨੁਨ ਨਬੀ ਵਲਤਨ ਸੁਰੂਨ, ਵਤ ਆਪਣੀ ਨਬੂਵਤ ਦੀ ਦੁਕਾਨ ਬੰਦ ਚ ਕਰਿਆ ਹੈ, ਆਪਣੇ ਆਪ ਨੂੰ ਨਬੀ ਆਖਣਾ ਖਤਮ ਕਰ ਦਿਆ ਹੈ। ਵਤ ਤੁਹਾਡੀ ਠਾਠ ਨਹੀਂ ਰਹਿਣੀ, ਤੁਹਾਡੀ ਨਬੂਵਤ ਨਹੀਂ ਚੱਲਣੀ। ਵਤ ਨਬੂਵਤ ਚਲਸੀ ਤਾਂ ਉਸੇ ਉੱਤੋਂ ਆਵਣ ਵਾਲੇ ਰਸੂਲ ਦੀ ਚਲਸੀ ਜਿਹਦਾ ਨਾਮ ਮੁਹੰਮਦ ਆਉਣ ਹੈ। ਲਤੁਮਿਨੁਨ ਬਿਹੀ ਵਲਤਨਸੁਰੂਨ, ਵਤ ਅੱਗੇ ਤਾਂ ਤੁਸਾਂ ਦੁਨੀਆ ਨੂੰ ਆਦੇ ਹੋ ਸੋ ਕਿ ਮੈਂ ਸਾਡੇ ਉਮਤੀ ਬਣ ਵੰਜੋ ਜੀ। ਉਹ ਮੁਹੰਮਦ ਰਸੂਲ ਆ ਵੰਜੇ ਤੁਹਾਡੇ ਦੌਰ ਦੇ ਅੰਦਰ ਤਾਂ ਵਤ ਦੁਨੀਆਂ ਨੂੰ ਇੰਜ ਆਖਣਾ ਹੈ ਜੋ ਆਓ ਫਾਜਿਆਂ ਰਲ ਕੇ ਮੁਹੰਮਦ ਦੀ ਉਮਤ ਵਿੱਚ ਦਾਖਲ ਹੋਵਾਂ। ਲਤੁਮਿਨੁਨ ਬਿਹੀ ਵਲਤਨਸੁਰੂਨ। ਹਜ਼ਰਤ ਅਲੀ, ਹਜ਼ਰਤ ਅਬਦੁੱਲਾ ਇਬਨੇ ਅਬਾਸ, ਦੋ ਜਲੀਲ ਕਦਰ ਸਾਹਬੀ ਮੁਹੰਮਦ ਰਸੂਲੁੱਲਾ ਦੇ ਨਬੀ ਕਰੀਮ ਦੀ ਤਫਸੀਰ ਨਕਲ ਕਰਕੇ ਆਦਿਨ, ਅੱਲਾ ਦੇ ਪਾਕ ਰਸੂਲ ਮੁਹੰਮਦ ਨੇ ਸਾਨੂੰ ਇਹੋ ਮਾਨਾ ਪੜਾਇਆ ਕਿ ਅੱਲਾ ਉਸ ਵਕਤ ਰਸੂਲਾਂ ਨੂੰ ਆਖਸੀ ਲਤੁਮਿਨੁਨ ਬਿਹੀ ਮੇਰੇ ਪੈਗੰਬਰੋ, ਅੱਗੇ ਤਾਂ ਤੁਸਾਂ ਹੱਥੇ ਵਧਿਓ ਸੋ ਜੋ ਮਾਰਕਾ ਸਾਡੀ ਉਮਤ ਚ ਆ ਵਨੋ, ਸਾਡੇ ਆਖੇ ਖੈਣ ਚ ਆ ਵਨੋ, ਸਾਡੀ ਗੱਲ ਮੰਨ ਲਓ। ਜੇ ਮੇਰਾ ਉਹ ਰਸੂਲ ਮੁਹੰਮਦ ਤੁਹਾਡਾ ਮੁਸੱਦਕ ਆ ਵਨੇ ਤਾਂ ਵੱਲ ਆਪਣੀ ਦਾਵਤ ਕਾਈ ਨਹੀਂ ਦੇਵਣੀ। ਵਤ ਦੁਨੀਆਂ ਨੂੰ ਆਖਿਆ ਯਾਰ ਭਜ ਆਓ, ਵੱਬ ਸਾਡੇ ਉਮਤੀ ਆਓ, ਹੁਣ ਅਸਾਂ ਤੁਹਾਡੇ ਨਬੀ ਕੋਈ ਨਹੀਂ, ਤੁਸਾਂ ਸਾਡੇ ਉਮਤੀ ਕੋਈ ਨਹੀਂ, ਹੁਣ ਆ ਗਿਆ ਹੈ ਜਿਹੜਾ ਸਾਰਿਆਂ ਦਾ ਵਡੇਰਾ, ਹੁਣ ਭਜ ਆਓ ਤੁਸਾਂ ਵੀ ਤੇ ਅਸਾਂ ਨਬੀ ਵੀ ਰਲ ਕੇ ਮੁਹੰਮਦ ਦੀ ਉਮਤ ਚ ਦਾਖਲ ਹੋ ਵਜਾ। ਲਤੁਮਿਨੁਨ ਬਿਹੀ ਵਲਤਨਸੁਰੂਨ, ਉਮਤ ਮੁਹੰਮਦ ਰਸੂਲੁੱਲਾ ਦੇ ਅੰਦਰ ਵੀ ਦਾਖਲ ਥੀ ਵਨਿਆ ਹੈ ਤੇ ਵਲਤਨਸੁਰੂਨਾ, ਤੇ ਜਿਹਦੇ ਨਾਲ ਜਿਹੜੇ ਮੁਸ਼ਰਕ ਨਾਲ, ਕਬਰ ਚੱਟਾਂ ਨਾਲ, ਪੀਰ ਚੱਟਾਂ ਨਾਲ ਜਦਾਂ ਜਿਹਾਦ ਤੇ ਤੁਰੇ ਮੇਰਾ ਮੁਹੰਮਦ, ਤੁਸਾਂ ਉਹਦੇ ਨਾਲ ਉਨੇ ਤਰ੍ਹਾਂ ਤੁਰਿਆ ਹੈ ਜਿਵੇਂ ਉਸ ਮੁਹੰਮਦ ਦੇ ਮੁਕਤਦੀ ਸਾਹਬੀ ਤੁਰਨੇ।
انج کرے سو کہ نہیں؟ جی بالکل. اقررتم واخذتم علی ذالکم اسری، اے گل منے دیو کہ نہیں، اے وعدہ پورا کرے سو کہ نہیں، پکا قسم نال مینوں وعدہ چا کے دیو او انبیاء. انہاں کو آکھیا شہدنا، خدا سائیاں تیری گواہی دی قسم ہے اساں انہیں کرے سائے، جے کہے موقع تے محمد ساڈی محفل چا ونجے یا اساں محمد دی محفل چ لگے ونجائے، سانو تیری ذات دی قسم ہے اساں نبوت دا دعویٰ کوئی نہیں کرنا، اساں سارے دے سارے پڑھ لئی سائے لا الہ الا اللہ محمد رسول اللہ. اساں محمد پاک دی امت وچ داخل ہو کے او دے مقتدی تے اس نو امام منے سائے. یہ وعدہ لیا اللہ پاک نے تے دسیا، یہ قرآن پاک تے وعدہ ذکر کر کے اللہ نے امت محمد رسول اللہ نو سبق دیتا ہے کہ میرے محمد پاک دا اتنا اچا مقام ہے جو کوئی رسول بھی سامنے آ ونجے محمد دے تو رسول رسول ہی نہیں رہ سکدا، او محمد دا کے بنوے سی امتی بنوے سی. میرا توڑے سچا رسول ہی کیوں نہ ہوئے، پیغمبر کیوں نہ ہوئے، نبی کیوں نہ ہوئے، نبی نبی او توڑی راسی دنیا دے اندر جے توڑی میرا محمد دے سامنے نہ آوے. جے محمد رسول اللہ دے سامنے آوے تو وہ تو امتی بن کے تو کھلو سکتا ہے، نبی بن کے تے آونا زمین تے ہے، اتا آسمان دوتے تا سارے میرے نبی حسین پہ ساڑی لسٹ تا سارے کے حسین، ابراہیم علیہ السلام نبی، اسماعیل علیہ السلام نبی، عیسیٰ علیہ السلام، موسیٰ علیہ السلام، سارے. گل زمین دی پہ ہوں دیئے، میں انہوں نے واقعہ جی زمین دوتے اگر کسے ماحول تے موقع تے محمد پاک آونے تو اڈے ویچی یا تسا محمد پاک دی محفل چٹوڑ ونیو تو یقین رکھو کہ گالی ہونی اللہ تؤمن نبی محمد الرسول اللہ صلی اللہ علیہ وسلم کلہ نبی راسی دنیا تے اور انہاں دے موجودگی دے اندر دعا نبی کوئی دنیا تے رہ نہیں سکدا. میرے کاغذ وچ بھاویں ہو سی پیا نبی، کیوں کیوں گل اتوں دی ہے، نبوت آندی کی دوئے اتوں آندی، اتے ہو سی پیا مگر ہیٹھا کام تا چل سی جے محمد کلہ نبی ہوئے باقی ساری دنیا امت ہوئے اس نے. ہما انبیاء درسنا رے تو اندر، ہما انبیاء درسنا ہے تو ان مقیم در بار گائے تو اندر، تو بدر منیری ہما اخترن، تو سلطان ملک ہما لشکرن. اے اللہ دے پاک پیغمبر جتھے تو موجود ہوئے تیری نبوت تیری رسالت دا زمانہ جدا جاوے، ہما انبیاء درسنا ہے تو ان مقیم در بارگاہ تو اند. اللہ پاک نے جدا وعدہ رہے تمام انبیاء لے مسلم کھولو، سارے انبیاء گون گان دے کھلن تعریفہ کریں دے کھلن محمد پاک دیا کہ ایو جائے تولر والا تھماکے والا پیغمبر یارو آمنا ہے، جن دی اطلاع اللہ پاک نے پیشگی دے دیتی ہے جدا آدم کے آ دنیا دے اندر کوئی ہو جائی شان تقدس والا ہونا ہے کہ سانو نبوت دے بوہے بند کر کے محمد دی امت جو داخل ہونا ضروری ہو جنا. تو بدر منیری ہما اخترن، تو سلطان ملکی ہما لشکرن. جے ساری کائنات نو آدمی ٹٹول کے ویکھے تے آکھے کہ ساری کائنات دے اندر جتنے نبی ولی پاک بزرگ بادشاہ گزرے
ਤੇ ਵਿੱਚ ਤੇਰਾ ਨਾਂ ਵੀ ਆ ਵੰਜੇ ਮੁਹੰਮਦ ਰਸੂਲੁਲਾ ਤਾਂ ਯਕੀਨ ਏ ਸਾਰੇ ਨਬੀ ਤਾਰਿਆਂ ਦੀ ਤਰ੍ਹਾਂ ਤੇ ਚੰਨ ਦੇ ਤਰ੍ਹਾਂ ਤੂੰ ਇੱਕ ਮੁਹੰਮਦ ਪਾਕ ਹੈ। ਜੇ ਸਾਰੀ ਕਾਇਨਾਤ ਤਸੱਵਰ ਕੀਤੀ ਵੰਜੇ ਕਿ ਸੁਲਤਾਨੇ ਮੁਲਕੇ ਹਮਾ ਲਸ਼ਕਰੰਦ ਸਾਰੀ ਕਾਇਨਾਤ ਚ ਗਰੇ ਤਸੱਵਰ ਕੀਤਾ ਵੰਜੇ ਜੋ ਬਾਦਸ਼ਾਹ ਕਿਹੜਾ ਹੈ ਤੇ ਰਈਅਤ ਕਿਹੜੀ ਏ ਤਾਂ ਦਿਲ ਮੁਸਲਮਾਨ ਦੇ ਗਵਾਹੀ ਪਿਆ ਦਿੰਦਾ ਹੈ ਚੌਦਾਂ ਤਬਕ ਦੀ ਕਾਇਨਾਤ ਦੇ ਪੈਗੰਬਰ ਤੇਰੀ ਰਿਆਇਆ ਬਣ ਗਈ ਸੀ ਤੇ ਇੱਕ ਬਾਦਸ਼ਾਹ ਮੁਹੰਮਦ ਬਣ ਗਈ ਮੁਸਲਾਮ ਕੋਲੋਂ ਵਾਅਦਾ ਲੈ ਕੇ ਅੱਲਾ ਕਰੀਮ ਨੇ ਇੱਕ ਤਾਂ ਉਮਤ ਮੁਹੰਮਦ ਰਸੂਲੁਲਾ ਨੂੰ ਦੱਸ ਦਿੱਤਾ ਹੈ ਕਿ ਲੋਗੋ ਸੁਣ ਲਓ ਮੁਹੰਮਦ ਦਾ ਇਤਨਾ ਸ਼ਾਨ ਹੈ ਜੋ ਅੱਲਾ ਦਾ ਨਬੀ ਵੀ ਕੋਈ ਮੁਹੰਮਦ ਦੇ ਜ਼ਮਾਨੇ ਚ ਆ ਵੰਨੇ ਤਾਂ ਉਸਦੀ ਨਬੂਵਤ ਵੀ ਨਹੀਂ ਰਹਿ ਸਕਦੀ। ਹੋਰ ਕੌਣ ਮਾਈ ਦਲਾਲ ਏ ਜਾਂ ਕਾਣਾ ਘਸੀਟੀ ਦਾ ਪੁੱਤਰ ਕੌਣ ਹੁੰਦਾ ਹੈ ਜੋ ਆਖੇ ਮੈਂ ਕਾਦੀਆਨ ਦਾ ਕੁੱਤਾ ਵੀ ਨਬੂਵਤ ਦੇ ਲਾਇਕ। ਅੱਲਾ ਕਰੀਮ ਨੇ ਮਸਲਾ ਦਸਾਇਆ ਤੇ ਦੂਸਰੀ ਗੱਲ ਨਾਲ ਸਮਝਾਈ ਏ ਇਸ਼ਾਰਾ ਕੀਤਾ ਹੈ ਅੱਲਾ ਨੇ ਜੋ ਵਾਅਦਾ ਲਿਆ ਤਮਾਮ ਨਬੀਆਂ ਤੋਂ ਤੇ ਫਰਮਾਇਆ ਸੁਮਾ ਜਾਅਕੁਮ ਰਸੂਲੁਨ ਤੁਸਾਂ ਰਸੂਲ ਦੀ ਮਹਿਫਲ ਚ ਪਹੁੰਚ ਵੰਜੋ ਯਾ ਰਸੂਲ ਮੇਰਾ ਮੁਹੰਮਦ ਤੁਹਾਡੀ ਮਹਿਫਲ ਚ ਪਹੁੰਚ ਵੰਜੇ। ਇਹ ਅੱਲਾ ਜਿਹੜਾ ਇੰਜ ਫਰਜ਼ ਕੀਤਾ ਮਲੂਮ ਹੁੰਦਾ ਅੱਲਾ ਪਾਕ ਨੇ ਕੁਝ ਕਰਕੇ ਵਿਖਾਵਣਾ ਹਾ ਅਮਲੀ ਤੌਰ ਤੇ ਅੱਲਾ ਨੇ ਕਰਕੇ ਵਿਖਾਵਣਾ ਹਾ ਤਾਂ ਇਸ਼ਾਰਾ ਕੀਤਾ ਅੰਬਿਆ ਅਲੈ ਮੁਸਲਾਮ ਨੂੰ ਜੇ ਤੁਸਾਂ ਦੇ ਦੌਰ ਦੇ ਅੰਦਰ ਆ ਵੰਜੇ ਰਸੂਲ ਅੱਗੇ ਤੁਹਾਡੀ ਨਬੂਵਤ ਦੀ ਧਮਕ ਉੱਠੀ ਖਲੀ ਹੋਵੇ ਤੇ ਉੱਤੋਂ ਆ ਵੰਜੇ ਮੇਰਾ ਮੁਹੰਮਦ ਰਸੂਲੁਲਾ ਤਾਂ ਤੁਹਾਡੀਆਂ ਨਬੂਵਤਾਂ ਸਾਰੀਆਂ ਖਤਮ ਦੁਨੀਆਂ ਤੇ ਰੂਹੇ ਜ਼ਮੀਨ ਤੇ ਨਬੂਵਤ ਅਗਰ ਰਸੀ ਤਾਂ ਸਿਰਫ ਕਹਿੰਦੀ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ। ਇਹ ਅੰਬਿਆ ਨੇ ਵਾਅਦਾ ਕੀਤਾ। ਹੁਣ ਮਸਲਾ ਇੱਥੋਂ ਲੱਭ ਪਿਆ ਇੱਕ ਬਈ ਲੋਕ ਜਿਹੜੇ ਨਾ ਮੌਲਵੀ ਤਬਕਾ ਆਮ ਤੌਰ ਉੱਤੇ ਜਿਲੇ ਤਾਰੀਫ ਕਰੇ ਨਾ ਰਸੂਲ ਪਾਕ ਦੀ ਤਾਂ ਉਹ ਕਿਹਾ ਤੇ ਬਈ ਇੱਕ ਪਲੜੇ ਦੇ ਵਿੱਚ ਰੱਖੋ ਨਾ ਮੁਹੰਮਦ ਰਸੂਲੁਲਾ ਨੂੰ ਤੇ ਦੂਏ ਪਲੜੇ 'ਚ 1,24,000 ਪੈਗੰਬਰ ਨੂੰ ਤੇ ਤੋਲੋ ਚਾ ਤਾਂ ਵੱਤ ਜੇਕਰ ਤਕੜੀ ਤੇ ਤੋਲੋ ਤਾਂ ਸ਼ਾਨ ਕਹਿੰਦਾ ਜ਼ਿਆਦਾ ਉਹ ਸੀ ਕਹਿੰਦਾ ਮੁਹੰਮਦ ਰਸੂਲੁਲਾ ਦਾ। ਕੋਈ ਪੁੱਛੇ ਉਹਨਾਂ ਦੇ ਕੋਲੋਂ ਬਈ ਦਲੀਲ ਕਿਵੇਂ ਤਾਂ ਅੱਗਾ ਪਤਾ ਸੋਰ ਕੋਈ ਨਹੀਂ ਲੜਮੀਆ ਬੁੱਛ ਹੁੰਦੇ ਨੇ। ਹਾਲਾਂਕਿ ਜੇ ਹੁਣ ਤੁਹਾਡੇ 'ਚ ਅਕਲ ਹੋਵੇ ਜਿਹੜਾ ਤੁਸੀਂ ਸੁਣਦੇ ਬੈਠੇ ਹੋ ਤਾਂ ਤੁਸੀਂ ਇਹ ਗੱਲ ਸੁਣ ਕੇ ਹੀ ਆਖੋ ਆ ਜਿਹੜਾ ਇੱਕ ਪੱਲੜੇ 'ਚ ਰੱਖਦਾ ਹੈ ਮੁਹੰਮਦ ਪਾਕ ਨੂੰ ਤੇ ਦੂਏ ਪੱਲੇ 'ਚ ਰੱਖਦਾ ਹੈ 1,24,000 ਪੈਗੰਬਰ ਨੂੰ ਇਹ ਮੁੱਢੂ ਹੈ ਹੀ ਕਾਫਿਰ ਮੁਸਲਮਾਨ ਹੈ ਹੀ ਨਹੀਂ। ਤੁਹਾਨੂੰ ਗੱਲ ਸਮਝ ਕਾਹੀ ਨਹੀਂ ਆ ਇਹ ਦੱਸੋ ਜਿਹੜੇ ਹੇਕ ਪਲੜੇ ਦੇ ਵਿੱਚ ਬਹਾਇਓ ਮੁਹੰਮਦ ਰਸੂਲੁਲਾ ਨੂੰ ਦੂਏ ਪਲੜੇ ਦੇ ਵਿੱਚ ਜਿਹੜੇ ਨਬੀ ਨੂੰ ਸਾਹਮਣੇ ਲਾਇਆ ਸੋ ਉਹ ਨਬੀ ਰਾਸੀ ਕੇ ਉਮਤੀ ਬਣਦਾ ਵੈਸੇ ਬੋਲੋ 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 ਲੱਲੂ ਕੇ ਬਣ ਸੀ ਉਮਤੀ ਬਣਦਾ ਵੈਸੇ ਜਿਹੜੇ ਉਮਤੀ ਬਣ ਵੈਸੀ ਤਾਂ ਪਲੜੇ ਚ ਬਾਸੀ ਕਿਵੇਂ ਕਈ ਸਮਝ ਆਉਂਦੀ ਪਈ ਨੇ। ਉਹ ਪੱਲੜੇ ਤਾਂ ਬਹੇ ਜੇ ਨਬੀ ਹੋਵੇ ਤਾਂ ਜਿਹੜਾ ਮੁਹੰਮਦ ਦੇ ਸਾਹਮਣੇ ਆਉਂਦਾ ਗਿਆ ਉਹ ਤਾਂ ਕਿਹ ਬਣਦਾ ਬਈ ਸੀ ਉਮਤੀ ਤੇ ਉਮਤੀ ਨੂੰ ਜਿਹੜਾ ਪੱਲੜੇ ਚ ਬਹਾਇਆ ਮੁਸਲਮਾਨ ਹੈ ਬੋਲੋ ਤਾਂ ਮਲੂਮ ਹੋਇਆ ਜਿਹੜੇ ਆਦੇ ਨਾ ਇੱਕ ਪੱਲੜੇ ਚ ਮੁਹੰਮਦ ਹੋਵੇ ਤੇ ਦੂਏ ਪੱਲੜੇ ਚ 1,24,000 ਪੈਗੰਬਰ ਇਹ ਉੱਕਾ ਕਾਫਿਰ ਸਿੱਧੇ ਚਿੱਟੇ ਰੜੇ ਦੇ ਵਰਨਾ ਮੁਹੰਮਦ ਦਾ ਪੱਲੜਾ ਇੰਨੇ ਖਾਲੀ ਤਾਂ ਰਹਿ ਸਕਦਾ ਹੈ ਮੁਕਾਬਲੇ ਚ ਆਵਣ ਦੀ ਤਾਕਤ ਕੋਈ ਨਹੀਂ ਰੱਖਦਾ। ਇਹ ਮਕਾਮ ਤੇ ਸ਼ਾਨ ਤੇ ਤਕੱਦਸ ਜੋ ਅੱਲਾ ਪਾਕ ਦੱਸਿਆ ਹੈ ਇਹ ਇਸ ਵਾਸਤੇ ਦੱਸਿਆ ਹੈ ਤਾਂ ਕਿ ਉਮਤ ਮੁਹੰਮਦ ਰਸੂਲਲਾ ਨੂੰ ਪਤਾ ਹੋਵੇ ਕਿ ਜਦਾਂ ਅੱਲਾ ਦੇ ਪਾਕ ਰਸੂਲ ਦੇ ਸਾਹਮਣੇ ਸੱਚਾ ਨਬੀ ਵੀ ਆ ਕੇ ਉਮਤੀ ਬਣ ਵੈਂਦਾ ਹੈ
ਤੇ ਜਿਹਦੇ ਮਾਂ ਪਿਓ ਦਾ ਪਤਾ ਹੀ ਨਾ ਹੋਵੇ, ਮਾਦਰ ਪਿਦਰ ਆਜ਼ਾਦ ਹੋਵੇ। ਸਾਡੀ ਬੋਲੀ ਚ ਪਤਾ ਨੀ ਇਹਦਾ ਨਾਂ ਕਿਉਂ ਹੁੰਦਾ ਮਾਦਰ ਪਿਦਰ ਆਜ਼ਾਦ ਦਾ, ਹੈ ਇਹ ਬਈ ਮਾਦਰ ਪਿਦਰ ਆਜ਼ਾਦ ਮਸੀਹ ਤੋਂ ਹੀ, ਨਹੀਂ ਤਾਂ ਮੈਂ ਤੁਹਾਨੂੰ ਦੱਸਾਂ ਜੋ ਉਹਦੇ ਨਾਂ ਮਾਦਰ ਚੋਦ ਮਸੀਹ ਤੇ ਆਖ ਨਾ ਸਕੀ ਦੋ ਹੈ। ਜਿਹਦੇ ਮਾਂ ਪਿਓ ਦਾ ਪਤਾ ਵੀ ਕੋਈ ਨਹੀਂ, ਉਹ ਕਿਵੇਂ ਆ ਕੇ ਨਬੂਵਤ ਦਾ ਦਾਵਾ ਕਰੇ ਜੋ ਮੈਂ ਜ਼ਿੱਲੀ ਨਬੀ ਹਾਂ ਜਾਂ ਬਰੂਜ਼ੀ ਨਬੀ ਹਾਂ। ਤੇ ਇਹੋ ਜਿਹੇ ਕੂੜੇ ਨੂੰ ਨਬੀ ਮੰਨਣ ਵਾਲਾ ਮੁਰਤਦ ਹੋ ਸੀ ਕਿ ਨਹੀਂ? ਤੇ ਜਿਹੜੇ ਮੁਸਲਮਾਨ ਨੂੰ ਯਕੀਨ ਹੋਵੇ ਜੋ ਮੁਹੰਮਦ ਉਰ ਰਸੂਲ ਉੱਲਾ ਜਿੱਥੇ ਆ ਵਜੇ ਉੱਥੇ ਦੂਆ ਨਬੀ ਸੱਚਾ ਵੀ ਰਹੇ, ਬੋਲੋ ਸੱਚਾ ਨਬੀ ਵੀ ਰਹੇ ਨਹੀਂ ਸਕਦਾ, ਇਤਨਾ ਯਕੀਨ ਹੋਵੇ। ਉਹ ਵੰਜ ਕੇ ਕਹੇ ਮਿਰਜ਼ਈ ਨੂੰ ਆਖੇ ਜਾਂ ਮਿਰਜ਼ ਕਾਦੀਆਨੀ ਨੂੰ ਆਖੇ, ਯਾਰ ਤੂੰ ਜੋ ਆ ਨਾ ਮੈਂ ਨਬੀ ਹਾਂ, ਤੂੰ ਨਬੂਵਤ ਆਪਣੀ ਦੀ ਦਲੀਲ ਦੇਖ, ਕੀ ਦਲੀਲ ਹੈ ਜੀ ਤੂੰ ਨਬੀ? ਤੁਸਾਂ ਦੱਸੋ ਇਹ ਪੁੱਛਣ ਵਾਲਾ ਮੁਸਲਮਾਨ ਹੈ, ਇਹ ਪੁੱਛਣ ਵਾਲਾ ਚਿੱਟਾ ਕਾਫਿਰ ਹੈ ਜਿਹੜਾ ਵੰਜ ਤੇ, ਕਿਉਂ? ਜਦੋਂ ਉਹਨੂੰ ਯਕੀਨ ਹੈ ਜੋ ਮੁਹੰਮਦ ਦੇ ਹੁੰਦਿਆਂ ਕੋਈ ਨਬੀ ਹੋ ਸਕਦਾ ਨਹੀਂ, ਵਤ ਵੰਜ ਕੇ ਉਸ ਹਰਾਮੀ ਕੋਲੋਂ ਪੁੱਛਦਾ ਕਿਉਂ ਹੈ? ਪੁੱਛਣ ਦਾ ਮਤਲਬ ਤਾਂ ਇਹ ਕਿ ਇਸ ਨੂੰ ਮੁਹੰਮਦ ਪਾਕ ਦੇ ਖਤਮ ਹੈ ਨਬੂਵਤ ਸ਼ੱਕ ਪੈ ਗਿਆ। ਤਾਂ ਮਾਲੂਮ ਹੋਇਆ ਮਜ਼ਹਬ ਤੇ ਯਕੀਨ ਇਤਨਾ ਰੱਖਣਾ ਚਾਹੀਦਾ ਕਿ ਕੁਰਾਨ ਜਿਹੜਾ ਮਸਲਾ ਬਿਆਨ ਕਰ ਦੇਵੇ ਉਸ ਤੇ ਇਤਨਾ ਯਕੀਨ ਹੋਵੇ ਕਿ ਦੂਏ ਕੂੜੇ ਆਦਮੀ ਕੋਲੋਂ ਵੰਜ ਕੇ ਬੰਦਾ ਦਲੀਲ ਹੀ ਨਾ ਪੁੱਛੇ ਜੋ ਤੇਰੇ ਮਜ਼ਹਬ ਦੀ ਕੀ ਦਲੀਲ, ਇਤਨਾ ਯਕੀਨ ਉਭਰਿਆ ਆਪਣੇ ਮਜ਼ਹਬ ਦੇ ਉੱਤੇ। ਹੁਣ ਮਸਲਾ ਤੁਹਾਨੂੰ ਯਕੀਨ ਹੈ ਕੁਰਾਨ ਆਦਾ ਮੁਸ਼ਰਕ ਦੀ ਕੁੱਠੀ ਖਾਵਣ ਵਾਲਾ ਕੌਣ ਹੈ? ਜਿਹੜਾ ਮੁਸ਼ਰਕ ਦੀ ਕੁੱਠੀ ਹੋਈ ਖਾਵੇ ਉਹ ਕੌਣ ਹੈ? ਕਿ ਬੈਠਿਆ ਜੋ ਮਾਮ ਲੱਗਦਾ, ਜਿਹੜਾ ਮੁਸ਼ਰਕ ਦੀ ਕੁੱਠੀ ਖਾਵੇ ਕੌਣ ਹੈ? ਮੁਰਤਦ, ਕਿਉਂਕਿ ਮੁਸ਼ਰਕ ਮੁਰਤਦ ਹੁੰਦਾ ਹੈ, ਉਹਦੀ ਕੁੱਠੀ ਖਾਵਣ ਵਾਲਾ ਹੀ। ਜਦੋਂ ਕੁਰਾਨ ਪਾਕ ਆਖ ਦੇਵੇ ਕਿ ਜਿਹੜਾ ਮੁਸ਼ਰਕ ਹੈ ਉਹ ਗੰਦਗੀ ਤੇ ਟੱਟੀਏ, ਇਨਮਲ ਮੁਸ਼ਰਕੂਨ ਨਾਜਸੁਨ, ਮੁਸ਼ਰਕ ਪਲੀਤ ਨਹੀਂ ਬਲਕਿ ਪਲੀਤੀ ਹੈ, ਗੰਦਗੀ ਦਾ ਨਾਂ ਮੁਸ਼ਰਕ ਹੈ। ਤੇ ਗੰਦਗੀ ਜਿਹੜੀ ਸ਼ਾਇਦ ਲੱਗ ਪਵੇ ਉਹ ਸ਼ਾਇਦ ਕਦੇ ਹਲਾਲ ਹੋ ਸਕਦੀ ਹੈ। ਮੁਸ਼ਰਕ ਜੂ ਗੰਦ ਨਿਰਦ ਨਿਰਾ, ਇਹ ਤਕਬੀਰ ਪੜੇ ਤਾਂ ਗੰਦਗੀ ਮੂੰਹ ਚੂ ਕੱਢ ਸੀ, ਜੇਕਰ ਨਮਾਜ਼ ਪੜੇ ਤਾਂ ਗੰਦ, ਕਿਉਂਕਿ ਮੁਸ਼ਰਕ ਦੀ ਤਾਂ ਕੋਈ ਇਬਾਦਤ ਹੈ ਹੀ ਨਹੀਂ। ਅੱਲਾ ਫਰਮਾਂਦਾ ਜਿਹਦਾ ਹੈ ਨਿਰਾ ਗੰਦ, ਮੇਰੀ ਇਬਾਦਤ ਉੱਤੇ ਜੇ ਗੰਦ ਲੱਗ ਗਿਆ ਤਾਂ ਉਹ ਇਬਾਦਤ ਵੀ ਚੰਗੀ ਨਹੀਂ ਰਹਿ ਸਕਦੀ। ਮੁਸ਼ਰਕ ਦੀ ਕੁੱਠੀ ਕਿ ਹੈ? ਹਰਾਮ, ਤੇ ਜਿਹੜਾ ਖਾਵੇ ਉਹ ਹੈ ਮੁਰਤਦ। ਇਹ ਕੁਰਾਨ ਪਾਕ ਦੇ ਉੱਤੇ ਭਾਈ ਤੂੰ ਮਸਲਾ ਪੁੱਛਿਆ, ਹੁਣ ਤੂੰ ਵੰਜ ਕੇ ਪੁੱਛਣਾ ਕਹਿ ਕਸਾਈ ਕੋਲੋਂ ਜਾਂ ਕਹਿ ਮੌਲਵੀ ਕੋਲੋਂ, ਹਾਂ ਜੀ ਤੁਸਾਂ ਜਵਾਬ ਦਿਓ ਮੁਸ਼ਰੇ ਦੀ ਕੁੱਠੀ ਹਲਾਲ ਹੈ, ਇਹਦੀ ਕੀ ਦਲੀਲ ਹੈ? ਇਹ ਪੁੱਛਣ ਵਾਲਾ ਖੁਦ ਕਾਫਿਰ ਹੈ। ਮਾਲੂਮ ਹੁੰਦਾ ਇਸ ਨੂੰ ਕੁਰਾਨ ਵਾਲੇ ਮਸਲੇ ਤੇ ਯਕੀਨ, ਤੇ ਜਿਹਨੂੰ ਯਕੀਨ ਹੈ, ਜਿਸ ਨੂੰ ਯਕੀਨ ਹੈ ਕਿ ਮੇਰਾ ਪਿਓ ਸਿਲਾਬਤਾ ਹੈ, ਹਾਏ ਉਹ ਦੂਏ ਤੂੰ ਵੰਜ ਕੇ ਪੁੱਛੇ ਬਈ ਕੀ ਹਾਲ ਹੈ, ਮੇਰੇ ਪਿਓ ਦਾ ਨਾਂ ਸਿਲਾਬਤਾ, ਠੀਕ ਹੈ? ਇਮਾਨ ਨਾਲ ਦੱਸੋ ਹਲਾਲੀ ਹੈ? ਉਹੋ ਹੀ ਵੰਜ ਪੁੱਛ ਸੀ ਜਿਹਨੂੰ ਆਪਣੇ ਹਲਾਲ ਦੇ ਹੋਣ ਚ ਸ਼ੱਕ ਹੋਇਆ। ਜਿਹੜੇ ਆਦਮੀ ਨੂੰ ਪੱਕੇ ਕਿ ਖੁਦਾ ਤੋਂ ਬਗੈਰ ਹੋਰ ਕੋਈ ਪਰਦਿਆਂ ਦੀਆਂ ਓਟਾਂ ਚੋਂ ਸੁਣਦਾ ਤੇ ਜਾਣਦਾ, ਤਮਾਮ ਓਟਾਂ ਤੇ ਪਰਦਿਆਂ ਵਿੱਚੋਂ ਸੁਣਨਾ ਤੇ ਜਾਣਨਾ ਕਹਿੰਦਾ ਕੰਮ ਹੈ, ਨਾ ਕੋਈ ਨਬੀ ਸੁਣਦਾ, ਨਾ ਵਲੀ ਸੁਣਦਾ, ਨਾ ਫਰਿਸ਼ਤਾ ਸੁਣਦਾ, ਨਾ ਕੋਈ ਜਿੰਨ ਭੂਤ ਪਰੀ ਸੁਣਦਾ, ਨਾ ਕੋਈ ਜੀਂਦਾ ਸੁਣਦਾ ਤੇ ਵੇਖਦਾ, ਤੇ ਨਾ ਕੋਈ ਮੋਇਆ, ਭਾਵੇਂ ਉਹ ਕੋਈ ਨਬੀ ਹੈ ਜਾਂ ਵਲੀ ਹੈ। ਕਿਉਂ? ਪਰਦਿਆਂ ਦੇ ਪਿੱਛੋਂ ਹੋ ਕੇ, ਪਰਦਿਆਂ ਦੇ ਵਿੱਚ ਰਹਿ ਕੇ, ਪਰਦਿਆਂ ਦੇ ਵਿੱਚ ਲੁਕ ਕੇ, ਪਰਦਿਆਂ ਦੀ ਓਟ ਚ ਰਹਿ ਕੇ ਅਗਰ ਸੁਣਦਾ ਤੇ ਜਾਣਦਾ ਤਾਂ ਕੌਣ ਹੈ? ਹੋਰ ਇਹ ਸਿਫਤ ਜਿਹਨੂੰ ਸ਼ਰੀਕ ਕਰੇ ਸੀ ਪੱਕਾ ਕਾਫਿਰ ਤੇ ਮੁਸ਼ਰਕ ਹੈ। ਜਦੋਂ ਤੈਨੂੰ ਕੁਰਾਨ ਨੇ ਮਸਲਾ ਦੱਸਿਆ ਹੈ, ਜ਼ਮੀਨ ਤੇ ਆਸਮਾਨ ਚ ਇੱਕ ਮੈਂ ਅੱਲਾ ਐਸਾ ਹਾਂ ਜਿਹਦੇ ਅੱਗੋਂ ਕਾਈ ਚੀਜ਼ ਪੋਸ਼ੀਦਾ ਕਾਈ ਨਹੀਂ, ਹੋਰ ਹਰ ਕੋਈ ਪੋਸ਼ੀਦਾ ਤੇ ਛੁਪੀ ਹੋਈਆਂ ਚੀਜ਼ਾਂ ਤੂੰ ਨਾ ਵਾਕਿਫ ਹੁੰਦਾ ਹੈ, ਮੈਂ ਖੁਦਾ ਕੋਲੋਂ ਕਦੇ ਨਾ ਵਾਕਫੀਅਤ ਨਹੀਂ ਹੋ ਸਕਦੀ। ਇੱਕ ਬੰਦਾ ਦੂਏ ਕੋਲੋਂ ਵੰਜ ਕੇ ਪੁੱਛੇ ਹੈ ਸਾਈ, ਮੁਰਦੇ ਸੁਣਦੇ ਉਹਦੀ ਦਲੀਲ ਤਾਂ ਕਦੇ ਦੱਸੋ ਆ, ਇਹ ਪੁੱਛਣ ਵਾਲਾ ਆਪ ਪੁੱਛ ਰਿਹਾ, ਇਹਨੂੰ ਕੁਰਾਨ ਦੇ ਮਜ਼ਹਬ ਸ਼ੱਕ ਪਿਆ ਤਾਂ ਵੰਜ ਕੇ ਪੁੱਛਿਆ।
ਤੇ ਜੇ ਦੂਆ ਲਗਾ ਗਿਆ ਤੇ ਵੰਜ ਕਿਹਾ ਦਾ ਹੈ ਸੈਦ ਮਮਾ ਦਾ ਸ਼ਾਹ ਹੁਸੈਨਾ ਮੈਂ ਆਇਆ ਖਲਾਓ ਮੇਰੇ ਮੂੰਹ ਵਿੱਚ ਕਤਰੇ ਪਿਸ਼ਾਬ ਦੇ ਸੱਟ ਜਾਂ ਮੇਰੀ ਫਲਾਣੀ ਬੇੜੀ ਢਿੱਲੀ ਹੋ ਗਈ ਸਿੱਧੀ ਕਰ ਇਹ ਉਲਟਾ ਵੰਜ ਕੇ ਮੋਏ ਨੂੰ ਜਿਹੜਾ ਛੱਡ ਕੇ ਖਲਾਦ ਹੈ ਇਮਾਨ ਨਾਲ ਦੱਸੋ ਇਹ ਮੁਸਲਮਾਨ ਹੈ ਉਹ ਇਹਦੇ ਬਾਰੇ ਚ ਸੁਣਦਾ ਕਿ ਨਹੀਂ ਸੁਣਦਾ ਪੁੱਛਣ ਵਾਲਾ ਜਦੋਂ ਮੁਸਲਮਾਨ ਨਹੀਂ ਤਾਂ ਖੁਦ ਮੁਰਦੇ ਨੂੰ ਛੱਡਣ ਵਾਲਾ ਕਿਵੇਂ ਮੁਸਲਮਾਨ ਹੈ ਕੁਰਾਨ ਪਾਕ ਦਾ ਜਿਹੜਾ ਨੁਕਤਾ ਹੈ ਉਹ ਇਹ ਕਿ ਜਦੋਂ ਤੈਨੂੰ ਕੁਰਾਨ ਪਾਕ ਹੈ ਤੇ ਮਸਲਾ ਲੱਭ ਪਵੇ ਵਤ ਇੰਜ ਯਕੀਨ ਰੱਖ ਇੰਜ ਯਕੀਨ ਰੱਖ ਇਤਨਾ ਯਕੀਨ ਰੱਖ ਤੇਰੀ ਖਲ ਪੁੱਠੀ ਲਹਿ ਵੰਜੇ ਮਗਰ ਤੇਰੇ ਦਿਲ ਚ ਸ਼ੱਕ ਕੁਰਾਨ ਵਾਲੇ ਮਸਲੇ ਤੇ ਨਾ ਪਵੇ ਐਸਾ ਸਿੱਧੀ ਕਰੂ ਆ ਕੇ ਨਾ ਹੀ ਆਖੇ ਅਬਦੁੱਲਾ ਇਬਨ ਉਮਰ ਦੀ ਹਦੀਸ ਸੁਣਾਈ ਨੇ ਹਾਲਾਂਕਿ ਉਹਨੇ ਸੁਣਾਈ ਵੀ ਹਦੀਸ ਆਈ ਕਿ ਅੰਮਾ ਜੰਗ ਬਦਰ ਦਾ ਹੋਇਆ ਤੇ ਉੱਥੇ ਨਬੀ ਪਾਕ ਮੁਰਦਿਆਂ ਨਾਲ ਗੱਲਾਂ ਕੀਤੀਆਂ ਕੀ ਕੀਤਾ ਸ਼ਾਬਸ ਬੋਲੋ ਮਾਈ ਸਾਹਿਬ ਆਖੇ ਹਾਂ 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 ਕਿਵੇਂ ਆਖੇ ਆਖੇ ਗੱਲਾਂ ਕੀਤੀਆਂ ਨੇ ਆਖੇ ਇਨ ਸਮਾ ਕਦ ਯੁਖਤੀ ਵਯੁਸੀਬ ਵੈ ਸੁਣਾ ਲਿਆ ਮੇਰੇ ਮੁਹੰਮਦ ਦੇ ਮੱਥੇ ਕੂੜ ਨਾ ਲਾ ਅੱਲਾਹ ਹਾਲਾਂਕਿ ਵਾਦਾ ਹਦੀਸ ਰਸੂਲ ਲੱਖ ਲਾ ਸੁਣਾਇਦਾ ਮਾਈ ਸਾਹਿਬਾ ਦੀਏ ਮੇਰੇ ਮੁਹੰਮਦ ਦੇ ਮੱਥੇ ਝੂਠ ਨਾ ਲਾ ਕੈਫਾ ਯਕੂਲ ਰਸੂਲੁਲਲਾਹ ਕਿਵੇਂ ਇਹ ਗੱਲ ਕਰ ਸਕਦਾ ਰਸੂਲ ਪਾਕ ਹਾਲਾਂਕਿ ਮੈਨੂੰ ਇਸ ਬਿਸਤਰੇ ਤੇ ਬਹਿ ਕੇ ਕੁਰਾਨ ਦੀ ਤਫਸੀਰ ਪੜ੍ਹਾਈ ਇਸ ਆਪ ਮੁਹੰਮਦ ਪਾਕ ਨੇ ਤੇ ਉੱਥੇ ਫਰਮਾਇਆ ਸਮਾ ਅੰਤਾ ਬੇ ਮੁਸਲਿਮ ਮਨ ਫਿਲ ਕਬੂਰ ਅੱਲਾ ਕਰੀ ਫਰਮਾ ਦੇਣ ਇਹ ਮੇਰੇ ਪੈਗੰਬਰ ਮੁਹੰਮਦ ਰਸੂਲੁਲਲਾਹ ਜਿਹੜੇ ਕਬਰਾਂ ਦੇ ਵਿੱਚ ਪਾਏ ਗਏ ਨੇ ਤੂੰ ਉਹਨਾਂ ਨੂੰ ਆਪਣੀ ਗੱਲ ਸੁਣਵਾ ਬੋਲੋ ਸੁਣਵਾ ਨਹੀਂ ਸਕਦਾ ਤੇ ਹੁਣ ਮੁਹੰਮਦ ਪਾਕ ਦਾ ਨਾਂ ਲਈ ਖਲਿਓ ਕਿ ਉਹ ਦਿਨ ਸੁਣਦੇ ਪਏ ਤੇ ਤੁਹਾਥੋਂ ਜ਼ਿਆਦਾ ਬਿਲਕੁਲ ਸੁਣਨ ਵਾਲੇ ਦੀ ਤਾਂ ਗਲਤੀ ਏ ਸਮਝਣ ਵਾਲੇ ਦੀ ਤਾਂ ਗਲਤੀ ਏ ਮਗਰ ਮੇਰਾ ਮੁਹੰਮਦ ਕਦਾ ਹੀ ਕੁਰਾਨ ਦੇ ਖਿਲਾਫ਼ ਨਹੀਂ ਆਖ ਸਕਦਾ ਖਬਰਦਾਰ ਉਹ ਜਿਹੀ ਗੱਲ ਲੱਗਾ ਤੇ ਕਰੇ ਵੀ ਨਾ ਪਿਆ ਮੈਂ ਕੁਰਾਨ ਦੇ ਮਸਲੇ ਦੇ ਖਿਲਾਫ਼ ਸੁਣਨਾ ਵੀ ਗਵਾਰਾ ਨਹੀਂ ਕਰੇਂਦੀ ਈਸ਼ੂ ਦਾ ਪੁੱਛ ਪੁੱਛ ਕੇ ਰਿਵਾਇਤਾਂ ਇਕੱਠੀਆਂ ਕੀਤੀ ਵਧਾਉਂਦਾ ਜੀ ਫਲਾਣੀ ਰਿਵਾਇਤ ਚ ਆਈ ਤੇ ਫਲਾਣੀ ਚ ਆਈ ਫਲਾਣੀ ਮੌਲੀ ਸਾਹਿਬ ਹੋਰ ਸਾਨੂੰ 15-20 ਰਿਵਾਇਤਾਂ ਦੱਸੀਆਂ ਕੋਈ ਪੁੱਛੇ ਬੰਦੇ ਦਾ ਪੁੱਤ ਤੂੰ ਮੌਲੀ ਇਹੋ ਜਿਹਾ ਸੂਰ ਕੋਲੋਂ ਗਿਆ ਕਿਉਂ ਹੈ ਤੈਨੂੰ ਕੁਰਾਨ ਪਾਕ ਨੂੰ ਤੇ ਜੇ ਯਕੀਨ ਹੈ ਤੇ ਤੈਨੂੰ ਕਿਹੜਾ ਵੰਜਣ ਦੀ ਜ਼ਰੂਰਤ ਕਿਹੜੀ 40 ਸਾਲ ਤੱਕ ਤੂੰ ਭਰਿਆ ਕੁਰਾਨ ਪਾਕ ਤੇ 41ਵਾਂ ਸਾਲ ਹੋਇਆ ਤੇ ਤੂੰ ਜਮਾਤ ਤਬਲੀਗੀ ਨਾਲ ਤੁਰ ਪਿਆ ਜੀ ਇਸਲਾਮ ਹੁਣ ਸਮਝ ਆਇਆ ਅੱਗੇ ਹੁਣ ਤੁਰ ਕੇ ਕਰਦਾ ਰਿਹਾ ਗੂੰ ਖਾਂਦਾ ਰਿਹਾ ਜਿਹਨੂੰ ਕੁਰਾਨ ਸੁਰ ਕੇ ਇਸਲਾਮ ਨਹੀਂ ਆਉਂਦਾ ਉਹ ਤਬਲੀਗੀ ਜਮਾਤ ਨਾਲ ਵੰਜ ਕੇ ਜੇ ਇਸਲਾਮ ਬਣੋ ਤੂੰ ਬੋਲੋ ਇਹ ਇਸਲਾਮ ਨਾ ਸੀ ਕੁਰਾਨ ਅੱਲਾ ਕੋਈ ਹੋਰ ਹੋ ਸੀ ਇਸਲਾਮ ਬਤ ਕੈਸੇ ਵਜਾ ਦੀ ਹੈ ਸਭ ਤੋਂ ਵਜ੍ਹਾ ਇਹ ਹੈ ਕਿ ਲੋਕਾਂ ਨੂੰ ਕੁਰਾਨ ਨਾਲ ਮੁਹੱਬਤ ਕਾਇ ਰਹੀ ਵਰਨਾ ਜਿਸ ਆਦਮੀ ਨੂੰ ਕੁਰਾਨ ਪਾਕ ਨਾਲ ਮੁਹੱਬਤ ਹੈ ਕੁਰਾਨ ਦੇ ਹੁੰਦਿਆਂ ਕਦੇ ਉਹ ਦੂਸਰੇ ਦਰਵਾਜ਼ੇ ਦਾ ਮੁਹਤਾਜ ਨਹੀਂ ਹੋਇਆ ਕੁਰਾਨ ਆਇਆ ਇਸੇ ਵਾਸਤੇ ਮਾਦੂ ਦਾ ਪੰਧ ਮਿਨ ਅੱਲਾ ਨਬੀ ਕਰੀਮ ਨਾ ਹੀ ਫਰਮਾਇਆ ਮਾਰਕਾ ਲੋਕਾਂ ਦੀਆਂ ਦਾਵਤਾਂ ਖਾਂਦੇ ਰਹਿੰਦੇ ਹੋ ਆਓ ਇੱਕ ਦਾਵਤ ਮੈਂ ਪਕਾਈ ਨੇ ਉਹ ਵੀ ਖਾ ਵੇਖੋ ਲੋਕਾਂ ਦੇ ਦਸਤਰਖਾਨਾਂ ਤੇ ਵੰਜੋ ਤੇ ਤੁਹਾਨੂੰ ਪਹਿਲੂ ਖਾਵਣ ਪੀਵਣ ਦਾ ਤੇ ਉੱਥੇ ਦਸਤਰਖਾਨ ਤੇ ਬਾਣ ਦਾ ਵੱਲ ਸਿੱਖ ਕੇ ਵੰਜਣਾ ਪੈਂਦਾ ਜੇ ਮੇਰੇ ਦਸਤਰਖਾਨ ਤੇ ਆਸੋ ਤਾਂ ਤੁਹਾਨੂੰ ਉਠਾਏ ਵੱਲ ਹੀ ਸਿੱਖ ਸਾਏ ਖਾਵਣ ਦਾ ਵੀ ਤੇ ਬਾਣ ਦਾ ਵੀ ਲੋਕਾਂ ਦੇ ਦਸਤਰਖਾਂ ਤੇ ਵੰਜੋ ਤਾਂ ਉੱਥੇ ਇੱਕ ਵਾਰੀ ਦਾਵਤ ਕਰੇ ਸਿਰ ਦੂਈ ਵਾਰੀ ਤ੍ਰੀ ਵਾਰੀ ਡਾਕ ਚਾ ਕੇ ਨਿਕਲ ਤੇਰੀ ਐਸੀ ਤੈਸੀ ਕੀਤੀ ਤੈਨੂੰ ਅਸਾਂ ਹੱਲ ਦੇਖ ਲਿਆ ਦੂਆ ਬੂਆ ਕੋਈ ਨਹੀਂ ਤੇ ਜਿਹੜੀ ਦਾਵਤ ਮੈਂ ਪਕਾਈਏ ਆਉਂਦੇ ਰਹੋ ਜਿਹੜਾ ਨਾ ਆਇਆ ਉਲਟਾ ਨਾਰਾਜ਼ ਹੋ ਵੀ ਸਾਂ ਜੇ ਤੁਸੀਂ ਆ ਕੇ ਖਾਧੇ ਕਿਉਂ ਨਹੀਂ ਲੋਕ ਜਿਹੜੀਆਂ ਦਾਵਤਾਂ ਕਰੇਂਦੇ ਤੁਹਾਡੀਆਂ ਉਸ ਦਾਵਤਾਂ ਦੇ ਅੰਦਰ ਕਦੇ ਕਰਾਰ ਹੁੰਦਾ ਹੈ ਕਦੇ ਮਿਠਾਈ ਹੁੰਦੀ ਹੈ ਕਦੇ ਸਤਰੰਗੀਆਂ ਆਉਂਦੀਆਂ ਨੇ ਕਦੇ ਚਟਣੀਆਂ ਆਉਂਦੀਆਂ ਨੇ ਕਦੇ ਨੁੱਕਲ ਆਉਂਦੇ ਨੇ ਕਦੇ ਮੀਆਂ ਸਲਾਤਾਂ ਆਉਂਦੀਆਂ ਨੇ ਕਦੇ ਲਾਜ਼ਮਾ ਹੁੰਦਾ ਹੈ ਜਿਹੜੀ ਦਾਵਤ ਮੈਂ ਪਕਾਈ ਖਲਾ ਬਿਲਕੁਲ ਕਰੀ ਧੋਤੀ ਹੋਈ ਖਰੀ ਸਾਫ ਸਾਫ ਸ਼ਫਾਫ ਕੋਈ ਵਿੱਚ ਮਿਲਾਵਟ ਕਾਈ ਨਾ ਹੋ ਸੀ ਸਾਹਬੇ ਕਰਾਮ ਨੇ ਪੁੱਛਿਆ ਯਾ ਰਸੂਲਾ ਤੁਹਾਡੀ ਦਾਵਤ ਕਿਹੜੀ ਹੈ ਜਿਵੇਂ ਅਲ ਕੁਰਾਨ ਉਹ ਕਲਾਮ ਉੱਲਾ ਮੇਰੀ ਦਾਵਤ ਤੈਨੂੰ ਕੁਰਾਨ ਹੋਰ ਹੇਕ ਆਇਆ
جس جماعت دی دعوت قرآن نہیں وہ شیطان ہے پورا. محمد پاک نے اپنی دعوت رکھی ہے دنیا واسطے ہدایت واسطے قرآن پاک دی. جتھے گل سمجھ نہیں آئی کہ انہوں اپنی حدیث پاک نال سمجھا دیتا ہے دنیا دی کوئی کتاب تبلیغ واسطے نہیں رکھی. تا اللہ فرماندا ہے ذکر بالقرآن من یخاف وعید. اے میرا پاک پیغمبر جڑے بندے میرے عذاب دیاں دھمکیاں تو ڈر دین انہاں نو قرآن دا واعظ کیتا کر ہور کہ کتاب دا نہیں. اللہ کریم نے قرآن مقدس دے اندر محمد رسول اللہ دا مقام دسیا ہے تے فرمایا شک نہ کریا ہے اللہ نے نبیاں کو وعدہ لیا ہویا ہے کہ جس دور دے اندر میرا محمد آ ونجے یا تسا محمد دے دور چ ون وڑو تو تہانوں وعدہ پیا اس ویلے اپنے آپ نو نبی نہ سمجھا ہے. لتؤمنن به ولتنصرن. ایمان لایا ہے میرے محمد رسول اللہ دے نال جی موسیٰ علیہ السلام آکھیا اللہ میں ایک امت دا حال پڑھیا ہے تورات وچ لکھیا کلا ہے کہ یہ جی امت ہونی ہے جنہاں نو اپنے نبی دی سالم کتاب یاد ہوئی سی. چھوٹے چھوٹے بچے وی انہاں دے اللہ دی کتاب نو یاد کر لئی سن. ہور وی پڑھیا ہے کہ سال آ سال دے گناہگار ہونے مگر ایہو جی امت ہونی ہے ہزار سال دے بعد جو ایک ہنج چ سٹے سن اللہ ہزار سال دے گناہ معاف کر دے. میں ہور وی بہت ساریاں چیزاں پڑھیاں اللہ امیا تھا اللہ پاک آئے تے میری امت دا حال چ بنا. اللہ فرمایا ہاذا من امت محمد یہو جی حال میرے محمد دی امت دا ہونا ہے اور کہندا نہیں. اچے بختاں تے بھاگا والی تے امت میرے محمد دی ہونی. پوچھدے آخرکار حضرت موسیٰ دین اللہم جعلنی من امت محمد جی اے حال اللہ تعالیٰ مینو محمد دی امت شامل کر لے. اللہ دے پاک رسول فرمایا ہے لو کان موسیٰ حیا ما وصیہ الا اتباعی. او لوگو خدا پاک دی قسم ہے جے اج موسیٰ علیہ السلام جیندا ہوندا اے تا کوئی نہ جے جیندہ ہوندہ دنیا دے کہیں حصے دے اندر منو اللہ دی قسم ہے جے بلال میرے پیچھے کھلوندہ ہے انہیں موسیٰ علیہ السلام ہی پیچھے کھلوندہ. اللہ نے مقام دسیا وقت چونکہ اللہ نے وعدہ لیا ہائی اس واسطے اللہ پاک نے دنیا تے ثابت بھی کر وکھاونا ہائی کہ واقعی اللہ نے انہیں فرضی تے ترکاؤں وعدہ نہیں لیا جیڑا وعدہ لیا پیغمبرہ کو اللہ پورا کیتی بھی کھلا ہے. چنانچہ پہلا وعدہ تو اللہ نے انج پورا کیتا کہ محمد کریم نو فرمایا سبحان اللذی اسرا بعبدی لیلن من المسجد الحرام الى المسجد الاقصى الذي بارکنا حوله لنريه من آیاتنا انه هو السمیع البصیر. اللہ پاک فرماتا ہے میں اپنے محمد کریم نو معراج چا کروایا. کہ کروایا معراج سدین دے ہن بلندی نو عروج کو لو
سیڑھیاں اللہ نے اپنی قدرت دیا لگا کے تے بلند کیتا، زمین تو اٹھایا، معراج کروایا، حتیٰ کہ بیت المقدس دے اندر واپسی جڑے ویلے ہوئے لگی محمد رسول اللہ دی، بیت المقدس والے میدان عرفات دے اندر وہ جڑا مقام آ بیت اللہ الحرام، جڑی اصل بیت المقدس ہے، بیت اللہ الحرام دی مسجد اقصا دے میدان دے اندر نبی کریم جڑے ویلے اترے 1,24,000 پیغمبر دے روح موجود ہن، نبی کریم فرمایا مسل علی النبیون لیلۃ المعراج فصلیت بہم، اصل جڑے روحن اصل نبیان اصل انسان ہوندا ہے بندے دا روح، نبی وی اصل روح ہوندا ہے، اے جسم بدن جڑا ہے لباس ہے پیغمبر دے وجود دا، پیغمبروں دے وجود تا اپنے پے ہن اپنیاں قبراں دے اندر، اصل پیغمبر جڑے پہلے گزر چکے ہن، اللہ نے اتوں آسماناں تے بہشت لہا کے بیت المقدس دے اندر کٹھے کر کھلارے تاکہ امین نبیاں والا وعدہ ایتھے ایک واری پورا چا کرائیں، جڑے ویلے آئے جبریل علیہ السلام دیکھے سارے اگے ویکھن تے پیچھے ویکھن، نماز دا ٹائم ہو گیا ہے، حضرت جبریل نے تقدم فصل بہن، اگا مسلے تے نماز پڑھا، کیوں جو تو آ گیا ہے تیرے ہوندے ہور امام ہور، تقدم فصل بہن، جتھے محمد آ ونجے اتھے مقتدی تا ہوندے، نبی بن کے کوئی نہیں رہ سکدا، اس واسطے او میثاق النبیین دا وعدہ اللہ نے ایک انج کر کے پورا کیتا ہے کہ انبیاء علیہ السلام دے ارواح جڑے حقیقتا نبی ہوندے انہاں نوں اکٹھا کیتا ہے، محمد الرسول اللہ جداں اترے ہیں تا اللہ دے پاک پیغمبر نوں آکھیا گیا تقدم فصل بہم لیسا منک بے بلا ان کا انت امام، اے اللہ دے پاک پیغمبر آ جلدی مسلح امامت نماز پڑھا جو 1,24,000 پیغمبر تیری انتظار چ مقتدی بنے، ایک وعدہ پورا ہو گیا، لتو مینوں بہی اللہ نبیاں نوں آخیا کہ تسا امت چ داخل ہو کے مقتدی بن ونجے آئے، اللہ نے اتھے معراج کروا کے معراج علی راتی محمد پاک نوں ایکو امام بنایا تے باقی سارے نوں کی بنایا مقتدی بنایا، ایک وعدہ پورا ہو گیا لتو بن وئی سو محمد پاک نے، تے دعا وعدہ لیا جڑے لے جہاد کرن تے ٹرے اس لے والا سرنا، اودے دین توحید دی نصرت واسطے تلوارا چاہ کے تسا وی نال نکل پویا ہے، صحابہ کرام دے دل لے چاہی خیال کہ نبی علیہ السلام جلے معراج دی گل سنائی نا جو ہی انبیاء نے میرے پیچھے نماز پڑھی ہے، صحابہ کرام کہ سبحان اللہ واہ جی واہ کمال ہو گیا، او وعدہ تا گل پورا سچا ہو گیا، لتو من النبی والا یا رسول اللہ تے جڑا اگوں اللہ کیا والا تن سرنا میرے محمد دی وقت تسا نصرت ہی کریا ہے، او وعدہ اس لئے اللہ کریم دے پیغمبر فرمایا او وعدہ وی اللہ پورا کرنا، ینزل فیکم عیسی ابن مریم، ایک وقت آونا ہے تمام انبیاء دی طرفوں بنی اسرائیل دے خاندان دا چھیکڑی نبی جڑا عیسیٰ علیہ السلام ہونا ہے، سارے نبیاں دی طرفوں انہاں دے قائم مقام اکو عیسیٰ علیہ السلام جڑا ہے، وہ ہزارہ جتنا پیغمبر، او مینو اللہ دی قسم ہے ینزل فیکم ابن مریم، دن قیامت تو پہلے اللہ پاک آسمان تو اترے سی عیسیٰ علیہ السلام نو، او آ کے
ਉਹ ਦੂਆ ਵਾਦਾ ਪੂਰਾ ਕਰਵਾਈ ਸੀ ਲਤਨ ਸੁਰੂਨਾ ਜਿਤਨੇ ਮੁਸ਼ਰੇ ਕੋਵਰਨ ਕਾਇਨਾਤ ਦੇ ਅੰਦਰ ਖਾਸ ਤੌਰ ਤੇ ਇਲਾਕਾ ਸ਼ਾਮ ਦੇ ਅੰਦਰ ਜਿਹੜੇ ਉਹਦੇ ਖਿਲਾਫ ਹਨ ਤੇ ਦੁਸ਼ਮਣ ਹਨ ਜਿਨ੍ਹਾਂ ਦੁਸ਼ਮਣਾਂ ਦੇ ਨਰਗੇ ਚੋਂ ਅੱਲਾ ਕੱਟ ਕੇ ਉਹਨੂੰ ਅਸਮਾਨਾਂ ਤੇ ਪਹੁੰਚਾ ਦਿੱਤਾ ਉਸੇ ਸ਼ਾਮ ਦੇ ਇਲਾਕੇ ਚ ਅੱਲਾ ਉਹਨੂੰ ਉਤਾਰਨਾ ਹੈ ਉੱਥੇ ਆ ਕੇ ਕੁੱਲ ਯਹੂਦੀ ਤੇ ਈਸਾਈ ਜਿਤਨੇ ਮੁਸ਼ਰੇ ਕੋਵਰਨ ਸਾਰਿਆਂ ਦੇ ਕਤਲੇ ਕਰ ਦੇਵੇਨ ਉਸਨੇ ਆ ਕੇ ਮੈਂ ਮੁਹੰਮਦ ਦੇ ਦੀਨ ਤੌਹੀਦ ਦੀ ਨੁਸਰਤ ਕਰਨੀ ਹੈ ਹੱਤਾ ਕੇ ਜਲੇ ਇੰਜ ਕਰਕੇ ਵੇਖ ਸੀ ਨਾ ਈਸਾ ਅਲੈਹਿਸ ਸਲਾਮ ਤਾਂ ਮੁਸ਼ਰਕ ਦੇ ਪਦ ਨਿਕਲਵਾਏ ਸਨ ਹੱਤਾ ਕੇ ਦਜਾਲ ਦੇ ਪਦ ਨਿਕਲ ਸਨ ਧੜਲ ਧੜਲ ਉਸੀ ਹਵਾ ਦੇ ਪਿੱਛੋ ਹਦੀਸ ਪਾਕ ਚ ਵਤਾਉਂਦਾ ਕਿ ਯਹੂਦੀ ਤੇ ਈਸਾਈ ਲੁਕਦੇ ਵਧੇ ਸਨ ਪੱਥਰਾਂ ਦੇ ਪਿੱਛੋਂ ਤੇ ਦਰਖਤਾਂ ਦੇ ਪਿੱਛੋਂ ਈਸਾ ਅਲੈਹਿਸ ਸਲਾਮ ਵਜੋਂ ਸੀ ਸਿਰਫ ਉਹਨਾਂ ਮੁਸ਼ਰਕਾਂ ਦੇ ਕਤਲ ਕਰਨ ਵਾਸਤੇ ਕਿਉਂ ਉਹਨਾਂ ਮੁਹੰਮਦ ਪਾਕ ਦੀ ਨਬੂਵਤ ਨੂੰ ਚੁੱਕੇ ਬਦਨਾਮ ਕਰ ਦਿੱਤਾ ਹੋ ਸੀ ਸ਼ਿਰਕ ਕਰ ਕਰਕੇ ਤੇ ਉਹ ਅੱਗੇ ਇੱਥੇ ਵਧਿਆ ਜੋ ਈਸਾ ਅਲੈਹਿਸ ਸਲਾਮ ਕਤਲ ਹੋ ਗਿਆ ਤੇ ਸੂਲੀ ਚੜ ਗਿਆ ਕੋਈ ਕੁਝ ਵਧਾ ਤਾ ਅਚਾਨਕ ਅੱਲਾ ਪਾਕ ਜਿਹੜੇ ਉਤਰੇ ਸੀ ਜਿਹੜੇ ਉਤਰਨਾ ਈਸਾ ਅਲੈਹਿਸ ਸਲਾਮ ਨੇ ਅਸਰ ਦੀ ਨਮਾਜ਼ ਦਾ ਟਾਈਮ ਆਉਣਾ ਹੈ ਦਮਿਸ਼ਕ ਵਾਲੀ ਮਸਜਿਦ ਦੇ ਮੀਨਾਰੇ ਮਸ਼ਰਕੀ ਤੇ ਉਤਰਨਾ ਹੈ ਦੋ ਫਰਿਸ਼ਤਿਆਂ ਦੇ ਮੋਢਿਆਂ ਤੇ ਹੱਥ ਰੱਖ ਕੇ ਹਜ਼ਰਤ ਈਸਾ ਅਲੈਹਿਸ ਸਲਾਮ ਤਾਜ਼ਾ ਤਾਜ਼ਾ ਬਹਿਸ਼ਤ ਦੇ ਪਾਣੀ ਨਾਲ ਗੁਸਲ ਕਰਕੇ ਆਉਣਾ ਹੈ ਯਤਕਾ ਤਰੋ ਮਿਰਲਾ ਸਹੀ ਕਤਕਾ ਤੁਰ ਲੋਹ ਲੋਹੇ ਜਿਹੜਾ ਇੱਕ ਕਤਰਾ ਵੀ ਈਸਾ ਅਲੈਹਿਸ ਸਲਾਮ ਦੇ ਸਿਰ ਚ ਉਠਾਉਂਦਾ ਪਿਓ ਸੀ ਇੰਜ ਮਲੂਮ ਉਸੀ ਮੋਤੀ ਪਿਆ ਠਾਂਦਾ ਪੀਲੇ ਰੰਗ ਦਾ ਹੱਤਾ ਕੇ ਫਰਿਸ਼ਤਿਆਂ ਦੇ ਮੋਢਿਆਂ ਤੇ ਹੱਥ ਰੱਖਿਆ ਸੀ ਅੱਗੋਂ ਸੀੜੀ ਲਗਾਈ ਹੋਈ ਸੀ ਸੀੜੀ ਦੇ ਉੱਤੇ ਲੈ ਕੇ ਤੱਲੇ ਆਸਨ ਅਸਰ ਦੀ ਨਮਾਜ਼ ਜਮਾਤ ਤਿਆਰ ਹੋਣੀ ਏ ਤਕਬੀਰ ਆਖੀ ਗਈ ਹੋਣੀ ਏ ਮੁਸਲਮਾਨਾਂ ਦਾ ਖਲੀਫਾ ਜਿਹੜਾ ਉਸ ਵਕਤ ਹੋਣਾ ਹੈ ਉਹ ਮੁਸੱਲੇ ਤੇ ਚੜ੍ਹਨਾ ਲਾਓ ਸੀ ਤਾਂ ਜੋ ਈਸਾ ਅਲੈਹਿਸ ਸਲਾਮ ਪਹੁੰਚ ਵਈ ਸਨ ਉਹ ਪਿੱਛਾ ਹਟ ਸੀ ਤੇ ਆਖ ਸੀ ਚੱਲ ਤਕਦਮ ਫਸੱਲੇ ਚੱਲ ਤੂੰ ਨਮਾਜ਼ ਪੜਾ ਈਸਾ ਅਲੈਹਿਸ ਸਲਾਮ ਅਸੀਂ ਨਾ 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 ਮੈਂ ਤਾਂ ਮੁਹੰਮਦ ਦਾ ਉਮਤੀ ਆ ਮੈਂ ਮੁਹੰਮਦ ਦਾ ਮੁਕਤਦੀ ਤੇ ਉਮਤੀ ਆ ਲਿਹਾਜ਼ਾ ਮੁਹੰਮਦ ਦੀ ਉਮਤ ਦਾ ਜਿਹੜਾ ਖਲੀਫਾ ਗਜਿੰਦੇ ਵਾਸਤੇ ਤਕਵੀਰ ਆਖੀ ਗਈ ਏ ਉਹ ਨਮਾਜ਼ ਪੜ੍ਹੇ ਮੈਂ ਤਾਂ ਪਿੱਛੇ ਨਮਾਜ਼ ਪੜ੍ਹਨੀ ਏ ਜੇ ਮੈਂ ਅੱਗੋਂ ਨਮਾਜ਼ ਪੜਾਵਾਂ ਮੈਂ ਤਾਂ ਕਹਿ ਨੂੰ ਸ਼ੁਭੋ ਪੈ ਵੰਜੇ ਜੂ ਆਪਣੀ ਨਬੂਵਤ ਦਾ ਦਾਵਾ ਕੀਤੀ ਖਲਾਏ ਨਹੀਂ ਨਹੀਂ ਮੈਂ ਨਬੀ ਨਹੀਂ ਅੱਲਾ ਦੇ ਦਰਬਾਰ ਵਿੱਚ ਮੈਂ ਨਬੀ ਹਾਂ ਪਿਆ ਜ਼ਮੀਨ ਦੇ ਉੱਤੇ ਮੈਂ ਆ ਗਿਆ ਮੁਹੰਮਦ ਪਾਕ ਦੀ ਨਬੂਵਤ ਦਾ ਜ਼ਮਾਨਾ ਹੈ ਇਸ ਵਾਸਤੇ ਮੈਂ ਇੱਥੇ ਨਬੀ ਬਣ ਕੇ ਨਹੀਂ ਰਹਿ ਸਕਦਾ ਉਮਤੀ ਬਣ ਕੇ ਰਹਿ ਸਕਦਾ ਕਈ ਸਮਝ ਆਉਂਦੀ ਪਈ ਨੇ ਹਾਏ ਕੁਰਾਨ ਪਾਕ ਤੇ ਹਦੀਸ ਪਾਕ ਬੰਦਾ ਨਾ ਛੋੜੇ ਨਾ ਤਾਂ ਕੋਈ ਸ਼ੈਤਾਨ ਉਂਡੀ ਨਹੀਂ ਦੇ ਸਕਦਾ ਅੱਜ ਕੱਲ੍ਹ ਸ਼ੈਤਾਨਾਂ ਦਾ ਟੋਲਾ ਉੱਠਿਆ ਵਾ ਦਵਾ ਦੇ ਈਸਾ ਅਲੈਹਿਸ ਸਲਾਮ ਕੀ ਹੋ ਗਿਆ ਮਰ ਗਿਆ ਬੋਲੋ ਮਰ ਗਿਆ ਈਸਾ ਅਲੈਹਿਸ ਸਲਾਮ ਪੱਕੇ ਸ਼ੈਤਾਨ ਤੇ ਸ਼ੈਤਾਨਾਂ ਦੀ ਨਸਲ ਹੈ ਈਸਾ ਅਲੈਹਿਸ ਸਲਾਮ ਮੁਹੰਮਦ ਦੀ ਖਤਮ ਨਬੂਵਤ ਦੀ ਦਲੀਲ ਬਣ ਕੇ ਆਇਆ ਹੈ ਜਿਹੜੇ ਉਸ ਆ ਕੇ ਆਪੇ ਆਖਣਾ ਉਹ ਲੋਗੋ ਮੈਂ ਲੋਕ ਤਾਂ ਨਵੇਂ ਨਬੀ ਉਠਾਈ ਵਦਨ ਆ ਦਿਨ ਕੋਈ ਮੀਆਂ ਇਹਦੂ ਕਾਦਯਾਨ ਚੁਕਾਣਾ ਸੂਰ ਦਾ ਬੱਚਾ ਉੱਠਿਆ ਹੈ ਕੋਈ ਅਸਵਦ ਅਨਸੀ ਉੱਠਿਆ ਹੈ ਕੋਈ ਜਹਾਜਾ ਉੱਠਿਆ ਹੈ ਕੋਈ ਮਹਦੀ ਮਗਰਬੀ ਉੱਠਿਆ ਹੈ ਕੋਈ ਕਿਦਾਂ ਲੋਕ ਤਾਂ ਕੂੜੇ ਨਬੀ ਬਣਾਈ ਵਦਨ ਮੈਂ ਸੱਚਾ ਨਬੀ ਆ ਅੱਲਾ ਪਾਕ ਦਾ ਮੈਂ ਆਇਆ ਇਸ ਵਾਸਤੇ ਐਲਾਨ ਕਰਨ ਕਿ ਮੁਹੰਮਦ ਦੇ ਜ਼ਮਾਨਾ ਨਬੂਵਤ ਦੇ ਹੁੰਦਿਆਂ ਨਬੀ ਸੱਚਾ ਵੀ ਨਬੀ ਨਹੀਂ ਰਹਿ ਸਕਦਾ ਮੈਂ ਜਦੋਂ ਮੁਕਤਦੀ ਆ ਤਾਂ ਮੇਰੇ ਬਾਵਜੂਦ ਹੋਰ ਕੌਣ ਜਿਹੜਾ ਨਬੂਵਤ ਦਾ ਦਾਵਾ ਕਰੇ ਕਾਇਨਾਤ ਚ ਲਤੁਮਿਨੁਨਾ ਬਿਹੀ ਵਲਤਨਸੁਰੁਨਾ ਦੋਹੇ ਵਾਦੇ ਅੱਲਾ ਕਰੀਮ ਨੇ ਪੂਰੇ ਕਰਾਵਣੇ ਤੇ ਅੰਬਿਆ ਅਲੈ ਮੁਸਲਾਮ ਕੋਲੋਂ ਕਰਾਵਣੇ ਜਿਵੇਂ ਮੇਰਾਜ ਵਾਲੀ ਰਾਤ ਵਿੱਚ ਮੁਹੰਮਦ ਦੇ ਪਿੱਛੇ ਨਮਾਜ਼ ਅੰਬਿਆ ਦੇ ਰੂਹਾਂ ਦੇ ਪੜ੍ਹਨ ਦਾ ਮੁਨਕਰ ਕਾਫਿਰ ਏ ਇੰਨੇ ਈਸਾ ਅਲੈ ਸਲਾਮ ਦਾ ਜ਼ਮੀਨ ਤੇ ਆਵਣ ਦਾ ਮੁਨਕਰ ਵੀ ਉੱਚਾ ਬੋਲੋ ਕੌੜੇ ਕੁਰਾਨ ਦੇ ਮਸਲੇ ਪਕਾਓ ਹਰ ਦੜੇ ਨਵੇਂ ਸ਼ੈਤਾਨ ਪੈ ਉਠੀਂਦੇ ਦੁਨੀਆ ਚ ਤੁਹਾਡੇ ਸਾਡੇ ਸਿਰੇ ਜਿਤਨੇ ਵਾਲ ਹੀ ਨਹੀਂ ਜਿਤਨੇ ਸ਼ੈਤਾਨ ਦੇ ਪੁੱਤਰ ਉਠੀਂਦੇ ਪਏ
ਤੇ ਨਵੇਂ ਨਵੇਂ ਬੰਦੇ ਜਿਹਨਾਂ ਦੀਆਂ ਸ਼ਕਲਾਂ ਬੰਦੇ ਅੱਗੇ ਤੁਸੀਂ ਵੇਖੀਆਂ ਹੀ ਨਾ ਉਸ ਇੱਥੋਂ ਉਹ ਹਦੀਸ ਮੈਨੂੰ ਸੱਚੀ ਮਲੂਮ ਹੁੰਦੀ ਹੈ ਮੁਹੰਮਦ ਪਾਕ ਦੀ ਮੁਸਲਿਮ ਸ਼ਰੀਫ ਦੇ ਮੁਕਦਮੇ ਦੇ ਵਿੱਚ ਲਿਖੀ ਖਲੀਏ ਰਸੂਲ ਪਾਕ ਫਰਮਾਇਆ ਕਿ ਸ਼ੈਤਾਨ ਐਸੇ ਹਨ ਸੁਲੇਮਾਨ ਅਲੈਹਿ ਸਲਾਮ ਦੇ ਦੌਰ ਚ ਜਿਹੜੇ ਅੱਲਾ ਨੇ ਉਹਨੂੰ ਜਕੜ ਕੇ ਪਕੜ ਕੇ ਨਰੜ ਕੇ ਸਮੁੰਦਰ ਚ ਤੁੰਨ ਛੋੜਿਆ ਹਾ ਇੱਕ ਵਕਤ ਸੀ ਮੇਰੀ ਉਮਤ ਦੇ ਉੱਤੇ ਕਿ ਉਹ ਜਿਨ ਸ਼ੈਤਾਨ ਛੇੜੇ ਉਸਨੇ ਸ਼ੈਤਾਨ ਨਿਕਲ ਕੇ ਸਮੁੰਦਰ ਚੋਂ ਮੌਲਵੀਆਂ ਤੇ ਪੀਰਾਂ ਤੇ ਡਾਕਟਰਾਂ ਦੀ ਸ਼ਕਲ ਬਣ ਕੇ ਆ ਕੇ ਤੁਹਾਨੂੰ ਇਹੋ ਜਿਹੀਆਂ ਗੱਲਾਂ ਸੁਣਾਈ ਸਨ ਜਿਹੜੀਆਂ ਨਾ ਤੁਸੀਂ ਸੁਣੀਆਂ ਸਨ ਨਾ ਤੁਹਾਡੇ ਪਿਓ ਦਾਦੇ ਕਦੇ ਸੁਣੀਆਂ ਸਨ ਮਲੂਮ ਆਦਾ ਉਹ ਸ਼ੈਤਾਨ ਦੇ ਪੁੱਤਰ ਉੱਠੇ ਵਧੇ ਬੰਦਿਆਂ ਦੀ ਸ਼ਕਲ ਦੇ ਅੰਦਰ ਸਭ ਤੋਂ ਜ਼ਿਆਦਾ ਤਕੱਦਮ ਆਪਣੇ ਕੁਰਾਨ ਪਾਕ ਨੂੰ ਦਿਓ ਆਓ ਕੁਰਾਨ ਕਿਹਾ ਥਾ ਕੁਰਾਨ ਮੁਕੱਦਸ ਆਦਾ ਹੈ ਮੇਰਾ ਈਸਾ ਅਲੈਹਿ ਸਲਾਮ ਜਦ ਆਵਾਜ਼ ਕਰਨ ਲੱਗਾ ਨਬੂਵਤ ਕਿਤਾਬ ਤੇ ਹਿਕਮਤ ਲੈ ਕੇ ਤਵੱਜੋ ਹੋਏ ਨਾ ਜਿਹੜੇ ਵੇਲੇ ਕਰਨ ਲੱਗਾ ਦਾਵਤ ਦੇਣ ਲੱਗਾ ਯਹੂਦੀਆਂ ਦੇ ਢਿੱਡ ਚ ਕੁਰਵਲ ਪੈ ਗਏ ਫਲੰਮਾ ਅਹਸਾ ਈਸਾ ਮਿਨਹੁਮ ਅਲ-ਕੁਫਰਾ ਈਸਾ ਅਲੈਹਿ ਸਲਾਮ ਦਾਵਤ ਯਾ ਦਿੱਤੀ ਉਬਦੁੱਲਾਹ ਰੱਬੀ ਵਰੱਬਕੁਮ ਹਾਜ਼ਾ ਸਿਰਾਤੁਨ ਮੁਸਤਕੀਮ ਓ ਲੋਗੋ ਇਬਾਦਤ ਕਰੋ ਕਹਿੰਦੀ ਅੱਲਾ ਦੀ ਜਿਹੜਾ ਮੇਰੀ ਬੱਦੀ ਛੁੱਟੀ ਦਾ ਵੀ ਜ਼ਿੰਮੇਵਾਰ ਏ ਤੁਹਾਡੇ ਨਫੇ ਨੁਕਸਾਨ ਦਾ ਵੀ ਜ਼ਿੰਮੇਵਾਰ ਏ ਮੈਂ ਈਸਾ ਤੈਨੂੰ ਆਦਾ ਪਿਆ ਹਾਜ਼ਾ ਸਿਰਾਤੁਨ ਮੁਸਤਕੀਮ ਇਹੋ ਸਿੱਧਾ ਰਸਤਾ ਹੀ ਨਹੀਂ ਦੂਆ ਰਸਤਾ ਕੋਈ ਨਹੀਂ ਜਿਹੜੇ ਵੇਲੇ ਨਾ ਮੁਰਾਦ ਹਨ ਉਲਟੇ ਤੇ ਪੁੱਠੇ ਕਬਰਾਂ ਚੱਟ ਚੱਟ ਕੇ ਮੋਹਾਂ ਨੂੰ ਸੜ ਮਾਰ ਕੇ ਗੱਕੇ ਹੋਏ ਖਲੋਤੇ ਆਣ ਮਿੱਟੀਆਂ ਚੱਟ ਚੱਟ ਕੇ ਗੈਰ ਉੱਲਾ ਦੇ ਦਰਵਾਜ਼ੇ ਦੀਆਂ ਇਨਸਾਨੀਅਤ ਦਤੀਆ ਪਾਚਾ ਕੀਤੀ ਖਲੋਤੇ ਆਣ ਆਂਦਰਾਂ ਉਹਨਾਂ ਦੀਆਂ ਸਾਰੀਆਂ ਹਰਾਮ ਤੇ ਪਲ ਚੁੱਕੀਆਂ ਹੱਤਾ ਕਿ ਹਰਾਮ ਖੋਰੀ ਉਹਨਾਂ ਦੀ ਗਿਜ਼ਾ ਬਣ ਚੁੱਕੀ ਆਈ ਅੱਲਾ ਕਰੀਮ ਦੀ ਇਕੱਲੇ ਦੀ ਇਬਾਦਤ ਦਾ ਪੈਗਾਮ ਕਦਾ ਸੁਣ ਕੇ ਪਹੁੰਚਾ ਸਕਦੇ ਹਨ ਈਸਾ ਅਲੈਹਿ ਸਲਾਮ ਨੂੰ ਆਖਣ ਲੱਗੇ ਹਾਂ ਇਹ ਯਾਰ ਉਹ ਨਹੀਂ ਜਿੰਦਾ ਇਹ ਜਿਹੜਾ ਬਗੈਰ ਪਿਓ ਦੇ ਪੈਦਾ ਹੋਇਆ ਇਹ ਡਾਡਾ ਨਬੀ ਹੈ ਭਾਈ ਉਂਝ ਢਿੱਡ ਚ ਪੀੜ ਇਹ ਆਨੇ ਬਈ ਬਗੈਰ ਬਾਪ ਦੇ ਅੱਲਾ ਨੇ ਆਪਣੀ ਕੁਦਰਤ ਨਾਲ ਇਸ ਨੂੰ ਪੈਦਾ ਕੀਤਾ ਹੈ ਤੇ ਇਹ ਵਤ ਆਪ ਹੀ ਅਥਮਾ ਨੂੰ ਜੇ ਹੋਇਆ ਤੇ ਇਹ ਨਬੀ ਕਿਵੇਂ ਹੋ ਸਕਦਾ ਅੱਲਾਹ ਅੱਲਾ ਅੱਲਾ ਹੀ ਤਾਂ ਹੀ ਫਰਮਾਇਆ ਵਜਲ ਨਾਹਾ ਵਬ ਨਾਹਾ ਆਯਤ ਅਲਿਲ ਆਲਮੀਨ ਮੈਂ ਈਸਾ ਤੇ ਉਹਦੀ ਮਾਂ ਨੂੰ ਆਪਣੀ ਕੁਦਰਤ ਦਾ ਖਾਸ ਝੰਡਾ ਬਣਾਇਆ ਜਿੱਥੋਂ ਮੈਂ ਸੀ ਆਪਦਾ ਹਮਜੋ ਮੈਂ ਅੱਲਾ ਕੌਣ ਤੇ ਕੀ ਹੋ ਜਿਆ ਈਸਾ ਅਲੈਹਿ ਸਲਾਮ ਨੂੰ ਜਿਹੜੇ ਵੇਲੇ ਉਹਨਾਂ ਤੰਗ ਕੀਤਾ ਹਰ ਪਾਸਿਓਂ ਕੇਸ ਵੰਝ ਕੇ ਚੱਕੀ ਤੋਂ ਉਹਨੇ ਅਦਾਲਤ ਦੇ ਅੰਦਰ ਝੂਠਾ ਜਿਹਦੇ ਵਿੱਚ ਇਹਦਾ ਮਤਲਬ ਆਈ ਕਿ ਈਸਾ ਅਲੈਹਿ ਸਲਾਮ ਨੂੰ ਕੇਸ ਦੇ ਜ਼ਰੀਏ ਨਰੜ ਕੇ ਸੂਲੀ ਚੜ੍ਹਾ ਕੇ ਦੁਨੀਆਂ ਨੂੰ ਵਿਖਾ ਦੇ ਵੀ ਅਜੂ ਕਿਵੇਂ ਜ਼ਲੀਲ ਕਰਕੇ ਮਾਰਿਆ ਸੀ ਮਗਰ ਅੱਲਾ ਕਰੀਮ ਫਰਮਾਉਂਦਾ ਹੈ ਜਿਵੇਂ ਈਸਾ ਦੀ ਪੈਦਾਇਸ਼ ਚ ਮੈਂ ਆਪਣਾ ਵੱਖਰਾ ਕਾਨੂੰਨ ਕੀਤਾ ਹੈ ਇੰਨੇ ਈਸਾ ਦੇ ਨਾਲ ਮੈਂ ਦੁਨੀਆਂ ਦੀ ਜ਼ਿੰਦਗੀ ਗੁਜ਼ਾਰਨ ਵਾਸਤੇ ਵੀ ਵੱਖਰਾ ਕਾਨੂੰਨ ਦੁਨੀਆਂ ਤੋਂ ਕੀਤਾ ਹੈ ਮਗਰ ਕਾਫਰ ਨੂੰ ਕਿਹਾ ਪਤਾ ਜਿਹੜਾ ਮੇਰੇ ਕੁਦਰਤ ਦੇ ਤਕੱਦਸ ਦਾ ਪਾਮਾਲ ਕਰਨ ਵਾਲਾ ਹੈ ਅੱਲਾ ਕਰੀਮ ਦੀ ਕੁਦਰਤ ਦੇ ਮੁਕਾਬਲੇ ਦੇ ਅੰਦਰ ਉਹਨਾਂ ਸ਼ੁਰੂ ਕਰ ਦਿੱਤਾ ਜੋ ਈਸਾ ਦੀ ਜਾਨ ਲਵਣੀ ਹੈ ਕਦੇ ਕੋਈ ਪਸਲੀਟੀਆਂ ਮਾਰਨ ਕਦੇ ਕੋਈ ਮਨਸੂਬਾ ਬਣਾਵੇ ਕਦੇ ਕੋਈ ਤੁਹਮਤ ਲਾਵੇ ਅੱਲਾ ਫਰਮਾਉਂਦਾ ਹੈ ਕਰੇਂਦਿਆਂ ਈਸਾ ਨੂੰ ਹੀ ਪਤਾ ਲੱਗ ਗਿਆ ਅਹਸਾ ਈਸਾ ਮਿਨਹੁਮ ਅਲ-ਕੁਫਰਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੈਨੂੰ ਜ਼ਰੂਰ ਕਤਲ ਕਰਨਾ ਚਾਹੁੰਦੇ ਐਨ ਇਹ ਮੈਨੂੰ ਨਹੀਂ ਛੁੜੇਂਦੇ ਕਦੇ ਕਈ ਲੀਕ ਲੈਂਦੇ ਨੇ ਕਦੇ ਕੋਈ ਬਹਾਨ ਲੈਂਦੇ ਨੇ ਕਦੇ ਕੋਈ ਤੂੰ ਮਾਰ ਤੋਂ ਲੈਂਦੇ ਨੇ ਜਿਹੜੇ ਈਸਾ ਅਲੈਹਿ ਸਲਾਮ ਨੂੰ ਪਤਾ ਲੱਗ ਗਿਆ ਉਦੋਂ ਅੱਲਾ ਫਰਮਾਉਂਦਾ ਮਾ ਕਰੋ ਵਾ ਮਾ ਕਰ ਅੱਲਾ ਈਸਾ ਅਲੈਹਿ ਸਲਾਮ ਨੂੰ ਵੀ ਪਤਾ ਲੱਗ ਗਿਆ ਕਿ ਮੈਨੂੰ ਕਤਲ ਕੀਤੇ ਬਗੈਰ ਛੁੜੇਂਦੇ
ਉਹਨਾਂ ਕਤਲ ਦੇ ਬਾਰੇ ਚ ਮਾਕਾਰੂ ਵੱਡੀਆਂ ਚਾਲਾਂ ਚੱਲੀਆਂ, ਵੱਡੀਆਂ ਤਜਵੀਜ਼ਾਂ ਸੋਚੀਆਂ, ਵੱਡੇ ਮਨਸੂਬੇ ਸੋਚੇ। ਈਸਾ ਅਲੈਹ ਸਲਾਮ ਦੀ ਜਾਨ ਮਾਰਨ ਵਾਸਤੇ ਉਹਨਾਂ ਮਨਸੂਬੇ ਸੋਚੇ। ਅੱਲਾ ਫਰਮਾਂਦਾ ਵਾ ਮਾਕਰ ਅੱਲਾ, ਮੈਂ ਈਸਾ ਦੇ ਬਾਲ ਬਾਲ ਬਚਾਉਣ ਵਾਸਤੇ ਮਨਸੂਬੇ ਸੋਚੇ। ਉਹਨਾਂ ਈਸਾ ਦਾ ਦੁਨੀਆ ਤੋਂ ਨਾਮੋ ਨਿਸ਼ਾਨ ਮਿਟਾ ਦੇਣਾ, ਉਹਨਾਂ ਦੇ ਜਿਸਮ ਨੂੰ ਜ਼ਲੀਲ ਕਰਕੇ ਪਾਮਾਲ ਕਰਨਾ ਤੇ ਪੈਰਾਂ ਤੱਲੇ ਰੌਂਦਣਾ ਤੇ ਬੇਇੱਜ਼ਤੀ ਕਰਨੀ, ਉਹਨਾਂ ਦੇ ਮੂੰਹ ਦੇ ਅੰਦਰ ਨਊਜ਼ ਬਿੱਲਾ ਥੋਕਾਂ ਸੱਟਣੀਆਂ, ਜ਼ਲੀਲ ਕਰਕੇ ਮਾਰਨ ਦਾ ਖਿਆਲ ਆ। ਅੱਲਾ ਫਰਮਾਂਦਾ ਜਿਵੇਂ ਉਹ ਜ਼ਲੀਲ ਕਰਕੇ ਮਾਰਨ ਦੇ ਮਨਸੂਬੇ ਕਰ ਰਹੇ ਹਨ, ਮੈਂ ਉਹਨੇ ਈਸਾ ਨੂੰ ਅਜ਼ੀਜ਼ ਬਣਾ ਕੇ ਉੱਤਾਂ ਲੈ ਜਾਵਣ ਦੇ ਮਨਸੂਬੇ ਬਣਾ ਰਿਹਾ। ਤਾਂ ਮੈਂ ਆਖਿਆ ਅੱਲਾ ਫਰਮਾਂਦਾ ਯਾ ਈਸਾ ਇੰਨੀ ਮੁਤਵਫੀਕਾ ਵਰਾਫਿਉਕਾ ਇਲਈਆ ਵਮੁਤਹਿਰੁਕਾ ਮਿਨਲ ਲਜ਼ੀਨ ਕਫਰੂ ਵਜਾਇਲੁ ਲਜ਼ੀਨ ਤਬਉਕਾ ਫੌਕਲ ਲਜ਼ੀਨ ਕਫਰੂ ਇਲਾ ਯੌਮਿਲ ਕਿਆਮਾ। ਓ ਮੇਰਾ ਈਸਾ, ਆਪ ਨੂੰ ਕੱਲਾ ਨਾ ਸਮਝੇ, ਇਹ ਨਾ ਸਮਝੇ ਕਿ ਮੇਰੀ ਕੰਢ ਹੌਲੀ ਏ ਖਾਲੀ ਏ, ਮੇਰੀ ਕੰਢ ਤੇ ਹੱਥ ਫੇਰਨ ਵਾਲਾ ਕੋਈ ਨੀ। ਜੇ ਤੈਨੂੰ ਇਹ ਮਾਰਨ ਦੇ ਮਨਸੂਬੇ ਬਣਾ ਰਹੇ, ਮੈਂ ਤੈਨੂੰ ਬਚਾਵਣ ਦਾ ਮਨਸੂਬਾ ਬਣਾ ਚੁੱਕਾ। ਹਰ ਕੋਈ ਆਪਣੀਆਂ ਆਪਣੀਆਂ ਤਦਬੀਰਾਂ ਤੇ ਅਮਲ ਕਰਦਾ ਹੈ, ਉਹ ਆਪਣੀਆਂ ਤਦਬੀਰਾਂ ਪੇ ਕਰੇ ਦਿਨ ਤੇ ਮੈਂ ਆਪਣੀ ਤਦਬੀਰ ਪਿਆ ਕਰੇ। ਉਹਨਾਂ ਤਦਬੀਰ ਕੀਤੀ ਏ ਜ਼ਮੀਨ ਦੇ ਉੱਤੇ ਹਜ਼ਰਤ ਈਸਾ ਨੂੰ ਜ਼ਲੀਲ ਕਰਨਾ, ਮੈਂ ਤਜਵੀਜ਼ ਕੀਤੀ ਏ ਕਿ ਈਸਾ ਨੂੰ ਜ਼ਮੀਨ ਤੋਂ ਉੱਤਾਂ ਲੈ ਜਾਣਾ, ਉਹਨਾਂ ਦੀ ਥੋੜੀ ਕਹੇ ਨੂੰ ਪਤਾ ਨਾ ਲੱਗੇ, ਵਾਲ ਦਾ ਪਤਾ ਹੀ ਨਾ ਲੱਗੇ। ਇੰਨੀ ਮੁਤਵਫੀਕਾ, ਮੈਂ ਤੈਨੂੰ ਜ਼ਮੀਨ ਤੋਂ ਮੁੱਠੂ ਤੇਰੇ ਜਿਸਮ ਨੂੰ ਗੁੰਮ ਕਰ ਲਵਣਾ ਹੈ, ਫੌਤ ਕਰ ਲਵਣਾ ਹੈ, ਜ਼ਮੀਨ ਤੇ ਤੂੰ ਰਸ ਹੀ ਕੋਈ ਨਾ। ਇੰਨੀ ਮੁਤਵਫੀਕਾ, ਮੈਂ ਜ਼ਮੀਨ ਦੇ ਉੱਤੋਂ ਤੇਰੇ ਜਿਸਮ ਨੂੰ ਫੌਤ ਕਰ ਲਈ ਸਾਂ। ਫੌਤ ਸਦੇ ਦਿਨ ਗੁੰਮ ਹੋਵਣ ਨੂੰ, ਕਿਆ ਦਿਨ, ਜਿਹੜੀ ਸ਼ਾਇਦ ਗੁੰਮ ਹੋ ਵਣੇ ਤਾਂ ਕਿਆ ਦਿਨ, ਫੌਤ ਹੋ ਗਈ। ਅੱਲਾ ਫਰਮਾਂਦਾ ਇੰਨੀ ਮੁਤਵਫੀਕਾ, ਮੈਂ ਜ਼ਮੀਨ ਦੇ ਉੱਤੋਂ ਤੇਰਾ ਨਿਸ਼ਾਨ ਹੀ ਫੌਤ ਕਰ ਲਈ ਸਾਂ। ਨਾ ਰੂਹ ਰਸੀ, ਨਾ ਜਿਸਮ ਰਸੀ, ਨਾ ਤੇਰੇ ਕਦਮਾਂ ਦੇ ਨਿਸ਼ਾਨ ਰਸਨ। ਇਹਨਾਂ ਸੂਰਾਂ ਨੂੰ ਤਾਂ ਮੈਂ ਤੇਰੀ ਥੋੜੀ ਉੱਡਦੀ ਨਹੀਂ ਵੇਖਣ ਦੇਵਣੀ, ਤੂੰ ਕਿਉਂ ਘਬਰਾਉਂਦਾ ਪਿਆ? ਅੱਲਾ ਕਿਹੜੇ ਪਾਸੇ ਲੈ ਵੈਸੇ? ਅੱਲਾ ਫਰਮਾਂਦਾ ਰਾਫਿਓ ਕਹਿ ਲਈ ਆ, ਮੈਂ ਉੱਤਾਂ ਉਠਾ ਲਈ ਸਾਂ, ਜਿਹੜਾ ਪਾਸਾ ਮੇਰੀ ਤਰਫ ਆਉਂਦਾ ਹੈ ਅਸਮਾਨਾਂ ਤੇ ਉਠਾ ਲਈ ਸਾਂ। ਵਮੁਤਹਿਰੁਕਾ ਮਿਨਲ ਲਜ਼ੀਨ ਕਾਫਰੂ, ਇਹਨਾਂ ਕਾਫਰਾਂ ਦੇ ਪਲੀਤ ਹੱਥਾਂ ਕੋਲੋਂ ਤੈਨੂੰ ਮੈਂ ਪਾਕ ਰੱਖਾਂ। ਹੱਥ ਲੱਗਣ ਵੀ ਜੇ ਅੱਲਾ ਪਾਕ ਆਦਾ ਈਸਾ ਅਲੈਹਿ ਸਲਾਮ ਨੂੰ ਘਬਰਾ ਨਹੀਂ, ਉਹ ਨਹੀਂ ਮਰੇ ਦੇ, ਮੈਂ ਤੈਨੂੰ ਆਪ ਮਾਰ ਛੁੜੇ ਸਾਂ। ਤਾਂ ਮੁੜ ਦੱਸੋ, ਇਮਾਨ ਨਾਲ ਦੱਸੋ, ਈਸਾ ਅਲੈਹਿ ਸਲਾਮ ਦੀ ਇਹ ਤਾਈਦ ਹੋਵਿਆ ਜਾਂ ਯਹੂਦੀਆਂ ਦੀ ਹੋਵਿਆ? ਉਹ ਯਹੂਦੀ ਮਾਰਨਾ ਚਾਹੁੰਦੇ ਹਨ ਕਿ ਨਹੀਂ? ਯਹੂਦੀ ਹਜ਼ਰਤ ਈਸਾ ਨੂੰ ਕਤਲ ਕਰਨਾ ਚਾਹੁੰਦੇ ਹਨ ਕਿ ਨਹੀਂ? ਤੇ ਜੇ ਅੱਲਾ ਚਾਹ ਕੇ ਤੁਸੀਂ ਤਕਲੀਫ ਨਾ ਉਠਾਓ, ਮੈਂ ਆਪ ਬਾਹਰ ਛੁੜੇ ਨਾ ਇਸ ਨੂੰ, ਤਾਂ ਕਾਮਯਾਬ ਯਹੂਦੀ ਹੋਏ ਜਾਂ ਈਸਾ ਅਲੈਹਿ ਸਲਾਮ ਹੋਏ? ਹਾਏ ਵਤ ਅੱਲਾ ਚਾਹ ਆਖਿਆ, ਚਲੋ ਮੈਂ ਮਰੇ ਨਾ ਚਾਹ, ਆਪ ਤੁਸੀਂ ਤਕਲੀਫ ਨਾ ਉਠਾਓ, ਰੂਹ ਤਾਂ ਮੈਂ ਉੱਤੋਂ ਉਠਾ ਲਈ ਸਾਂ, ਤੇ ਜਿਸ ਨੂੰ ਤੁਹਾਡੇ ਹੱਥ ਚ ਦੇ ਸਾਂ, ਜਿਵੇਂ ਮਰਿਯਮ ਨੇ ਇਹਨੂੰ ਜ਼ਲੀਲ ਕੀਤੇ ਰੱਖਿਆ ਹੈ, ਇੰਝ ਹੋ ਸਕਦਾ ਹੈ? ਤੇ ਜਿਹੜਾ ਇੰਜੇ ਆਖਿਓ ਆਪਣੇ ਪਿਓ ਦਾ ਪੁੱਤਰ ਹੋ ਸਕਦਾ ਹੈ? ਹੇਨ ਤੋ ਹਰਾਮ ਦੇ ਕੇ ਨਹੀਂ ਜਿਹੜੇ ਆਦਨ ਈਸਾ ਅਲੈਹਿ ਸਲਾਮ ਮਰ ਗਿਆ, ਜਿਹੜੇ ਆਦਨ ਈਸਾ ਅਲੈਹਿ ਸਲਾਮ ਮਰ ਗਿਆ, ਉਹਦਾ ਮਤਲਬ ਇਹ ਕਿ ਅੱਲਾ ਰੂਹ ਉਹਦਾ ਉੱਤਾ ਉਠਾ ਲਿਆ ਤੇ ਜਿਸਮ ਕਹਿੰਦੇ ਹੱਥੇ ਚ ਦਿੱਤਾ। ਬੋਲੋ, ਅੱਲਾ ਤਾਂ ਫਰਮਾਦਾ ਯਾ ਈਸਾ ਇੰਨੀ ਮੁਤਵਫੀਕਾ, ਮੈਂ ਤੇਰੇ ਸਾਲਮ ਵਜੂਦ ਨੂੰ ਫੌਤ ਕਰ ਲਈ ਸਾਂ, ਵਫਾਤ ਕਰ ਲਈ ਸਾਂ ਤੇਰੇ ਸਾਰੇ ਵਜੂਦ ਦੀ ਜ਼ਮੀਨ ਦੇ ਉੱਤੋਂ, ਜ਼ਮੀਨ ਦੇ ਉੱਤੇ ਮੈਂ ਤੇਰਾ ਨਿਸ਼ਾਨ ਹੀ ਨਰਾਨ ਦੇ ਸਾਂ, ਗੁੰਮ ਕਰ ਦੇ ਸਾਂ ਤੇਰੇ ਵਜੂਦ ਮੁਕੱਦਸ ਨੂੰ। ਵਮੁਤਹਿਰੋ ਕਮਿਨ ਲਜ਼ੀਨਾ ਕਫਰੂ, ਤੇ ਕਾਫਿਰ ਲੋਕਾਂ ਦੇ ਪਲੀਤ ਹੱਥਾਂ ਕੋਲੋਂ ਤੈਨੂੰ ਮੈਂ ਬਚਾ ਕੇ ਰੱਖਾਂ। ਜਿਹੜੇ ਬਚਾਇਆ
اللہ دے پاک پیغمبر فرماندے نو بچایا تائیں آئی اللہ کریم نے جو یہودیاں دا مقابلہ وی ہو ونجے کافراں دا مقابلہ ہی ہو ونجے مرزے قادیانی کانے دا مقابلہ ہی ہو ونجے تے ادو نال نال جڑے نزول عیسیٰ دے منکر نوں انہاں دا مقابلہ ہی ہو ونجے تاں اللہ دے رسول فرمایا ہے او مینوں اللہ دی قسم اے لوگو اللہ نے تائیں بچایا جو عیسیٰ علیہ السلام قیامت تو پہلے وقت اتارنا اللہ پاک نے جڑا آ کے میرے دین توحید نصرت دا اعلان کرے سی. قرآن پاک اللہ پاک ہر دے نصیب کرے. قرآن جی نعمت ہور کئی نہیں کائنات. رسول اللہ دی حدیث ہی آندی ہے تاں جے قرآن پہلے ہووے تا. جے قرآن نہ ہوندا تا رسول پاک دی حدیث ہی قطن نہ آوے ہا. کیونکہ اللہ دے رسول تبو لیندا قرآن دے پیچھے. جی قرآن پاک پہلے کو بیان کرے تا پیچھے اللہ دا رسول اس قرآن دی تفسیر تے تشریح کریں دا ہے. ورنہ جی قرآن نہ آیا ایمان نال دسو 40 سال گزرے نبی پاک نو کوئی حدیث بنی ہے؟ بولو حدیث تا بنی ہے جلے قرآن آیا ہے. تا جی توڑی قرآن نہیں نازل ہویا او توڑی حدیث رسول اللہ دی نہیں بن سکی. حد معلوم ہویا حدیث رسول اللہ دی محتاج کہیں دی قرآن پاک دی. قرآن پاک اگو بلیند ہے تا پچھے رسول اللہ دی حدیث بلیند. یہ اصل غذا اللہ نے مسلمان دی بنائی تا قرآن پاک بنایا. قرآن جڑا مسئلہ آ گیا ہے اتھے بندہ زیر و زبر کرن دی طاقت نہیں رکھ دا. شک دی گنجائش ہی کائی نہیں ہوندی. اس واسطے حضرت محمد الرسول اللہ دی حال سنو. بیمار ہو گیا اللہ دا پیغمبر تے مرض موت آئی. بیماری او لگی جس دے بعد وقت فوت ہی ہو گئے تے باپ واپس اٹھ نہ سکے. اس بیماری دی حالت چ اللہ دے رسول نو کو خیال آیا دل چ پر میں جو 23 سال تھوڑی محنت کیتی ہے مر کے نال کوئی گل تک کرائے چا. 6 ایکڑ دے کیارے نے جو پانی لگدا پیا ہے میں تے لگا ونجنا ہے تے کم از کم اپنے انہیں ساتھی جڑے 90,000 قدوسی فوج کھلوتی ہے تے آسو پاسو بیٹھے میں انہیں دن آل کئی گل تکار چھوڑا. اللہ دے رسول فرمائی تو نی بے کرتا سن اکتب لکم او مارکا پتہ نہیں کتنیاں گھڑیاں نصیب ہو سن ویندے سادہ یارو ویسا کوئی نہیں تقدیر جے چھری چلا دیتی سر چھکن دا محمد نو ویوا کوئی نہیں پتہ نہیں مارکا کتنے دم زندگی ہے. اس واسطے میں تانوں آکھیا کاغذ تے قلم دوات لایاو میں ایک چیز تانوں لکھ دینا اپنے کول رکھیا ہے جے تہاڈے کول ہوئی تے تساں گمراہ میرے بعد گمراہ. سارے صحابہ کرام موجود ہیں. حضرت علی بھی موجود ہے. ابو بکر صدیق موجود ہے. حضرت عمر فاروق موجود ہے. حضرت عثمان موجود ہے. سارے موجود ہیں. ای تو لی بکرتا سن اکتب لکن لن تزلو بادا او لیا کاغذ قلم دوات مارکا میں ایک تحریر لکھ کے دے وینا تانوں آخر میں تا مر وجنا ہے. مرن دے بعد نہ میں بول سکنا ہے نہ سن سکنا ہے نہ ٹر سکنا ہے نہ کہے نوں ہٹک سکنا ہے. جنہیں دنیا دے بندے مر وجدے ہیں موت میرے اتے آ گئی جنہیں وہ عاجز ہو وجدے ہیں میں بھی انہیں عاجز ہو وجنا ہے. لہٰذا میاں میں تدارک کر کے وینا کاغذ قلم دوات کھیلنا ہو میں اتے لکھ کے دے وینا جڑے ویلے کدائی اختلاف پویں لگیا ہے میری لکھی ہوئی تحریر نوں دے کے نہیں آئے تاکہ فتنے فساد تے گمراہی کولو بچ وئی سو. اچھا جی ایک دوجے صحابی ایک دوجے در ویکھن لگ گئے. ایک آکھے یار کیویں گل ہے دو آکھے یار کیویں گل ہے کئی آکھن لایا او کاغذ قلم دوات علی جی کئی آکھن او آکھن یار
نبی انہو بہی انہو بہی وجون نبی کریم نوگ درد موت دا شدت دیاں تلخیاں لگیاں ہوئیاں تو انو کاغت کلم دوا دی پئی ہوئیے یار ویکھو تھوڑا جیا آرام آون دیو نبی کریم نو تے تاں پچھائیں گل آپت جکا سور اللہ خاتو شور برپا ہو گیا اللہ دے پاک پیغمبر دے کول ایک ٹولا کھلائے ونیو دعا ٹولا کھلائے ونیو یار کوئی آکھے یار نبی دی نافرمانی پہ کریں دیو کوئی آکھے یار نبی پاک نو تکلیف پہ دیں دیو کر دیا کر دیا حضرت عمر نے فرمایا ہے میاں کوئی نبی کریم آہا جارا کوئی دنیا تو ہجرت نہیں کر گئے جیندے جاگ دے جو پہن اگیرے ہو کے پوچھ لو جناب کے کریں دیو جرت واقعی حضرت عمر دی آئی بلے بلے جتھے مسلمان کھبے کھلو میں ناجز کھبے چو کٹ دا تا حضرت عمر کٹ دا یار انجی آپت جو ڈانگو ڈانگی ہو اندی ضرورت کیڑی ہے اے جو اللہ دے پاک پیغمبر جن تڑی زندہ موجود پہن آہا جا رہا کوئی ہجرت تا نہیں کر گیا اللہ دا نبی اجن تڑی تا جیندہ ہے زندگی دے اندر اگیرے ہو کے پوچھ لو پوچھو جو یا حضرت تساں کاغذ قلم دوات جو منگ دے ہو کے کریں دے ہو اگیرے ہو کہ اللہ دے پاک پیغمبر کو لوں پوچھ دے یا رسول اللہ تساں فرمائی تو نی بے کرتا سے اکتب لکوں تساں جو فرمایا ہے لائے ہو کاغذ قلم دوات کیا دے ہو نبی کریم فرمایا میں اس واسطے مگدا جوانا جدا کدائی میرے بعد جھگڑا پون لگنے جھگڑے نو مکاونا ہوئے ہدایت لبنی ہوئے تا میری تحریر ویکھ لویا ہے اچھا او تحریر جڑی نبی دی او حدیث ہویا کہ نہ ہویا بولو جڑی لکھ دے ویا اللہ دا رسول حدیث تا ہے نا اللہ دا رسول ادا ہے جڑے ویلے اختلاف پائے وجنے میری اس لکھی ہوئی حدیث نو ویکھ لویا ہے تہاڈا اختلاف مٹ وے حضرت عمر ادا ہے جناب آکھو تے میں اک گل کریں دا نبی کریم فرماندن جی ادا حسبنا کتاب اللہ اللہ سانو اللہ دی کتاب کافی ہے کتاب اللہ دے ہوندے ہیں اور سانو کہیں حدیث تحریر دی ضرورت نہیں جے قرآن پاک ہدایت نہیں دے سکدا تا حدیث دی کتاب ہی نہیں دے سکدی اس وقت اللہ دے پاک پیغمبر حسبنا کتاب اللہ سانو کتاب اللہ دی کافی ہے 23 سال توڑی محمد پاک آ تو سانو قرآن پاک پڑھایا ہے اجن وی سانو کہیں اور تحریر دی ضرورت ہوئے پتہ ستا کچھ بھی نہ وٹیاتا ہے محمد کریم کو لوں اللہ دے پاک پیغمبر مسکراویں لگے پر بیماری دی وجہ تو مسکرا نہیں سکے تے مسکرار تے خوش ہو کے آکھیا قوم ونی چنگا اٹھی ونیو میرے کو لوں میں ایک اپنے کام وچ لگا پیا مینوں کرن دیو نعرہ تکبیر قرآن پاک دے ہو دیا جے بندے نو ہدایت نہیں آندی تا پجدا ہے دویا فرقیاں تے جماعتاں دی طرف پٹھو لائی ودا ہوندا ہے سر دے اوتے گٹھوریاں بدی ودا ہے اللہ فرماندا ہے اینے پجدیا پجدیا تے جان تیری نکل وجنی ہے پلیتا جے کر ہدایت ملنی ہے تا میرے قرآن پاک وچوں ملنی اللہ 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 ہر کسے نو قرآن مقدس دے مطابق زندگی گزارن دی توفیق عطا فرمائے اللہ اللہ بھائی ایک مستحق کے جو ایک ہو